दस टीवी देख रहे हो तुसी, मैं के पी सिंह टू द पॉइंट तुहाडा सब दा स्वागत करदा। नवजोत सिंह सिद्धू एक बार फिर बोले है ते बोले है केंद्र तो लैके कैप्टन अमरिंदर सिंह तक, पंजाब सरकार तक। ये सारे सवाल उन्होंने खड़े किए हैं खेती कानूनों के संदर्भ के विचाले, खेती कानूनों के संदर्भ के विचाले सवाल खड़े करते हुए उन्होंने गैर संवैधानिक करा दिते है जिहड़े खेती कानून केंद्र वालों पास किए गए। पंजाब सरकार नूं इह अपील की है, क्या है कि सानू आपदे कानून बनाने चाहिए है, पर उन्होंने विरोधी सवाल चुकते पे है ये गल्लां जे सिद्धू साहब सदन में कहते ज़्यादा बेहतर होंदा। बहुत सारे सवाल है, ये सारे चुकते पे है। सवाल उत्थे शुरू होया सी किहड़ा कैप्टन, ये सवाल बहुत साल पहला चुकया गया सीगा, ते हुण सवाल ये चुकया जा रहा है कि सिद्धू दे निशाने ते किहड़ा कैप्टन। इतने काले कानून अनकॉन्स्टिट्यूशनल ने, मेरी मांग है कि असी अपने कानून बनाइए। पहला सुन लिए नवजोत सिंह सिद्धू हरा ने क्या किया। इतिहास गवाह है कि ऐसे बड़े मौके आए कि सूबा सरकारां ने सेंटर नूं, सेंटर दे आदेशां नूं नकारिया सिरे तों, चाहे वो अपनी डेमोक्रेटिक ताकत जिहड़ी लोकां ने उन्हां नूं दित्ती है वह वरत के, चाहे उन्हां दे चुने नुमाइंदियां ने लोकां दी ताकत वरत के, असी सिर्फ कणक और झोने दे प्रोक्योरमेंट चों निकलीए। किस तरह किसान नूं होर फसलां दे उत्ते MSP दईए तां कि असी डाइवर्सिफिकेशन कर सकीए, क्योंकि तुसी अगर झोना देखो, झोना लाना किसान की मजबूरी है। नॉट ओनली टू डिफाई, सिर्फ डिफाई नहीं करना बट टू डिनाई, बहुत वड्डे ग्राउंड में यह पहला भी होया और हुण भी होना चाहिए, क्योंकि जिहड़े कानून ने यह अनकॉन्स्टिट्यूशनल ने, एक इलीगल ने, दो सूबियां दे कानून बनाउण दे अधिकार दे उत्ते एक बहुत वड्डा अटैक। यह साडे पुरखियां दे दित्ते फैडरल स्ट्रक्चर दे उत्ते बहुत वड्डा अटैक है। असी गेम चेंजर बन सकते हैं, सानू किसी ने नहीं रोकिया अपनी डेमोक्रेटिक पावर टू लैगिसलेट करन तो, किसी ने नहीं रोकिया। असी अपने कानून खेत्र दे विच लॉ बना सकते हैं और किसानों के मुकद्दर नूं पूरी तरह बदल सकते हैं। वक्त की जरूरत है और सानू वो डेमोक्रेटिक जिहड़ा राइट है उन्हें एक्सरसाइज करना चाहिए, अपना मुकद्दर अपने हाथ च लेना चाहिए। किस तरह, मेरी मंग है कि असी अपने कानून बनाइए जिहदा सेंटर ना कोई लेना देना नहीं। ये अंबानी अडानी की ताकत की है, जरा सोचो उसकी ताकत यही है भी वह पोला जहा लैंदा माल, हुण तो उन्होंने लसेंस देता भी भाई तू 50 गुणे बेच तो 100 गुणा बेच, वो रख लैंदा कि नहीं रखता, फिर वो जो जी करता मनमानी करता, तो भाई सरकार बांध क्यों ना फड़े किसान की, फिर क्यों सड़क से जाऊ। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਅਸੀਂ ਜਿਹੜਾ ਪੁੱਛਾਂਗੇ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ, ਕਿਸਾਨੀ ਸੰਘਰਸ਼ ਅਤੇ ਸਿਆਸੀ ਬਿਆਨ ਭਵਿੱਖ ਦਾ ਕਿਹੜਾ ਗਰਾਊਂਡ ਤਿਆਰ ਕਰ ਰਹੇ ਨੇ। ਇਸ ਸਵਾਲ 'ਤੇ ਬਹਿਸ ਹੋਵੇਗੀ, ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ ਫਟਾਫਟ, ਅਤੇ ਉਸ ਤੋਂ ਬਾਅਦ ਡਿਬੇਟ ਸ਼ੁਰੂ ਕਰਾਂਗੇ। ਮਾਲਵ ਸਿੰਘ ਮਾਲੀ ਪੋਲੀਟੀਕਲ ਕਮੈਂਟੇਟਰ ਨੇ, ਅਕਸਰ ਨਵਜੋਤ ਸਿੰਘ ਸਿੱਧੂ ਦੇ ਹੱਕ ਵਿੱਚ ਵੀ ਇਹਨਾਂ ਨੇ ਬੜਾ ਕੁਛ ਲਿਖਿਆ, ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਵੀ ਬੜਾ ਕੁਛ ਲਿਖਿਆ, ਪਰ ਜਦੋਂ ਜਿਹੜੀ ਗੱਲ 'ਤੇ ਗਲਤ ਹੁੰਦੇ ਉਹਦਾ ਵਿਰੋਧ ਵੀ ਕਰਦੇ ਆ। ਮਾਲੀ ਸਾਹਿਬ ਪੋਲੀਟੀਕਲ ਕਮੈਂਟੇਟਰ ਨੇ, ਮਾਲੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਹਰਦੀਪ ਸਿੰਘ ਕਿੰਗਰਾ ਕਾਂਗਰਸ ਦੇ ਬੁਲਾ ਰਹੇ ਆ, ਇਹ ਬੜੇ ਉੱਚ ਪ੍ਰਸ਼ਾਸਕੀ ਅਹੁਦਿਆਂ 'ਤੇ ਰਹੇ ਆ ਅਤੇ ਕਿੰਗਰਾ ਸਾਹਿਬ ਨੂੰ ਪਤਾ ਸੱਤਾ ਅਤੇ ਸਿਆਸਤ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਇਸ ਕਰਕੇ ਨਾ ਸੋਚਿਆ। ਕਿੰਗਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਨਰਿੰਦਰ ਸਿੰਘ ਟਵਾਣਾ ਆਮ ਆਦਮੀ ਪਾਰਟੀ ਦੇ ਬੁਲਾ ਰਹੇ ਆ ਅਤੇ ਅਰਸ਼ਦੀਪ ਸਿੰਘ ਕਲੇ ਸ਼੍ਰੋਮਣੀ ਅਕਾਲੀ ਦਲ ਬੁਲਾ ਰਹੇ ਆ, ਸਾਰੇ ਮਾਣਾਂ ਦਾ ਬਹੁਤ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਕਿੰਗਰਾ ਸਾਹਿਬ ਤੁਹਾਨੂੰ ਕਰਾਂਗਾ। ਕਿੰਗਰਾ ਸਾਹਿਬ ਤੁਹਾਡੀ ਪਾਰਟੀ ਦੇ ਨੁਮਾਇੰਦੇ ਆ ਬਹੁਤ ਵੱਡੇ, ਨਵਜੋਤ ਸਿੰਘ ਸਿੱਧੂ ਬਹੁਤ ਵੱਡਾ ਨਾਮ ਉਹਨਾਂ ਦਾ, ਕ੍ਰਿਕਟ ਦੇ ਖੇਤਰ ਵਿੱਚ ਵੱਡਾ ਨਾਮ ਰਿਹਾ, ਕਾਂਗਰਸ ਪਾਰਟੀ ਵੈਲਕਮ ਕਰਦੀ ਹੈ ਸਰ ਸਿੱਧੂ ਸਾਹਿਬ ਦੇ ਬਿਆਨਾਂ ਦਾ? ਵੇਖੋ ਕੇਪੀ, ਮੈਂ ਸਿੱਧੂ ਸਾਹਿਬ ਕਾਂਗਰਸ ਦੇ ਫਰੰਟ ਲਾਈਨ ਦੇ ਸਿਪਾਹੀ ਹੈ,
है उन्हों का कद जरनेला वाला पर सिपाही है फ्रंटलाइन के क्योंकि कांग्रेस का हर वर्कर जोड़ा है वो पार्टी का सिपाही मानते हैं असी चाहे राहुल गांधी जी होन चाहे डॉक्टर मनमोहन सिंह होन चाहे कैप्टन अमरिंदर सिंह सारे असी कांग्रेस पार्टी के डेडिकेटेड सिपाही हाँ। दूजी साहब जो भी कोई गल बोलते हैं इन्होंने एक बड़ी नवजोत सिद्धू के फंडामेंटल जोड़ा वो स्ट्रेंथ है आपका होमवर्क बहुत करके आए जो अज उन्होंने प्रेस कॉन्फ्रेंस के बोलिया कानूनों बारे केंद्र दी शक्तियां बारे स्टेटा दी शक्तियां बारे स्टेटा के अधिकारा बारे वो एक काफ़ी स्टडी करने तो बाद ही बोलिया जा सकता है और केंद्र सरकार के बैठे बंदे ये सब कुछ जानते हैं लेकिन वो एक एजेंडा लैके मूव कर रहे हैं वो चाहते हैं कि पंजाब के लोग या वैसटर्न इंडिया के लोग जोड़े है वो झोना के कणक चो निकल जा अदानी ते अंबानी जिन्हां दी शिपिंग कारपोरेशन है जिहड़ियां शिप करदे आ किंगरा साहब 22 गज की पिच होंदी आ सर जिते सिद्धू साहब खेडदे रहे आ तुसीं तां सर पूरा ग्राउंड ही घूम लिया सर 75 गज इधर 75 गज इधर तुसीं सीधा कहो ना वैलकम करदे या नहीं करदे सिद्धू साहब दे बयानां नूं गल खतम आपां उस तों बाद अगला मुद्दा छड्डीए ना सिद्धू साहब दे बयान नूं बिटवीन द लाइनस जिहड़े बंदे पढ़दे आ असीं सारे वैलकम करदे आ चलो ठीक है किंगरा साहब वापस आऊंगा प्लीज मालूम सिंह माली सिद्धू साहब ने बहुत पढ़ लिख के बयान दिते आ किंगरा साहब कह रहे हैं सिद्धू साहब नूं पढ़न विच किन्ना वक्त लग गया माली साहब तुहानूं बेहतर पता माली साहब मेरा बड़ा सीधा सवाल है सिद्धू साहब ने बयान किसानों के लिए दिते है किसानों के हितों के लिए दिते है जां आपदे हितों के लिए दिते है माली साहब देखो जी ये जिहड़ी गल आ ना आपदे हितों लई किसानां दे हितों लई लोकां दे हितों लई ये प्रवचन है गलत आ उन्होंने बयान ने सारिआं दे हित च आउंदे ने जां नहीं आउंदे सरबत दे भले च आपदा भला देखना कोई गुनाह नहीं है जे उह सरबत दे भले दे बयान दिंदे ने उहदे विच सिद्धू साहब दा भी भला हुंदा इह कोई गुनाह नहीं जिहड़े उन्होंने बयान दित्ते बिलकुल दुरुस्त दित्ते पहला तो कहें कांग्रेस के विच ने कांग्रेस की रामकार के विच ने पर कांग्रेस दीआं नीतियां तो कांग्रेस दीआं पालसियां तो कांग्रेस की कार्य शैली तो बिल्कुल असंतुष्ट ने करतारपुर साहब के लांघे तो ले लो जो प्रवचन साड़िया बाबे नानक दे हिंदुस्तान ते पाकिस्तान दे विच सांझ दा कल्ले गुरुद्वारे लई लांघे खोलण दा नहीं व्यापार दे लांघे खोलण दा अमन ते शांति दा तो यही चित्र सिंह ते हरसिमरत कौर पास दे के खेडदे सी उहदा विरोध करदे सी पूरा दूजी गल आ उहदी गुड गवर्नेंस दी जिन्ना तो सरकार दे विच उहने गुड गवर्नेंस लई नीतियां पेश कीतियां चाहे उह सैंड माफिया होवे लैंड माफिया होवे माली साहब तुसीं माली साहब तुसीं बड़ा वाजिब सवाल खड़ा कीता प्रवचन गलत है मैं तुहाडा इतफाक रखदा माली साहब इस सवाक दे नाल मैनूं नवजोत सिंह सिद्धू दे जिहड़े अहुदे ते उह रहे आ कैबिनेट रैंक ते सर उस रैंक दियां उस मंत्रालय दियां उस विभाग दियां मैनूं कोई प्राप्तियां गिना दो सर माली साहब जिहदे आ गुणगान क्यों नहीं गाउंदे पे विरोधी धिर फिर उहनां दी देखो उहनां दीआं प्राप्तियां की ने उहने आपदे विभाग दे विच पारदर्शिता दिखाई आ उहने आपदे विभाग दे विच टैक्स चोरी जिहड़ी आ एडवरटाइजमेंट दे नां ते आ जिहड़े टैक्स घुटाले हुंदे ने जिहड़ा टैक्स खजाने च जांदा ਉਹ ਜਿਹੜੇ ਘਪਲੇ ਹੁੰਦੇ ਨੇ ਉਹਨਾਂ ਨੂੰ ਬੰਦ ਕੀਤਾ ਆਪਦੇ ਘਪਲੇ ਆਪਦੇ ਵਿਭਾਗ ਦੇ ਵਿੱਚ ਉਹਨੇ ਇਹ ਜਿਹੜੀਆਂ ਕਲੋਨੀਆਂ ਨੇ ਜਿਹੜੀਆਂ ਇਹਨਾਂ ਨੂੰ ਰੋਕਣ ਲਈ ਇੱਕ ਨੀਤੀ ਪੇਸ਼ ਕੀਤੀ ਵੀ ਪਹਿਲਾਂ ਗੈਰ ਕਾਨੂੰਨੀ ਬਣਾ ਦਿਓ ਮੁੜ ਕੇ ਕਾਨੂੰਨੀ ਬਣਾ ਦਿਓ ਇਹਦਾ ਪੱਕਾ ਹੱਲ ਕਰੋ ਉਹਨਾਂ ਦੇ ਵਿਭਾਗ ਨੇ ਜੋ ਕਾਰਜ ਜਾਰੀ ਕੀਤੀ ਜਦੋਂ ਉਹਦਾ ਟਕਰਾਅ ਪੈਦਾ ਹੋਇਆ ਇਹਨਾਂ ਨੇ ਸਾਰੀਆਂ ਫਾਈਲਾਂ ਫਰੋੜ ਲਈਆਂ ਉਹ ਇੱਕ ਨਵੇਂ ਪੈਸੇ ਦਾ ਮਥਾਜ ਨਹੀਂ ਨਿਕਲਿਆ ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ ਮਾਲੀ ਸਾਹਿਬ ਮੈਂ ਵਾਪਸ ਆਊਂਗਾ सिद्धू साहब एक पैसे के मुहताज नहीं निकले ये माली साहब कह रहे हैं तो इन्हों के विरोधी जो सवाल चुकते हैं नवजोत सिंह सिद्धू कहते हैं आपदे मंत्रालय लिए आपका महकमा जिहड़ा उन्होंने मिलिया सी उहदे लिए वो काम नहीं कर सके तो होर महकमिआं ते सवाल चुकते पए आ पर नवजोत सिंह सिद्धू की इमानदारी ते सवाल खड़ा नहीं कर सकिया कोई भी अज तिकर ये माली साहब ने भी अंतिम मोहर लाई है पर वापस आके ये सवाल होना लाजमी है कि सिद्धू के निशाने ते किहड़ा कैप्टन है ते किसानां दा कैप्टन बनने लई कौन कौन काला है वापस आ रहे किसानी संघर्ष से सियासी बयान भविख का किहड़ा ग्राउंड तैयार कर रहे हैं
ਟਵਾਣਾ ਸਾਹਿਬ ਨਵਜੋਤ ਸਿੰਘ ਸਿੱਧੂ ਤੁਹਾਨੂੰ ਬੜੇ ਚੰਗੇ ਲੱਗਦੇ ਰਹੇ ਤੁਹਾਡੀ ਪਾਰਟੀ ਨੂੰ, ਤੁਸੀਂ ਪਾਰਟੀ ਫੋਰਮ ਤੋਂ ਜਾ ਕੇ ਵੱਖਰੇ ਪੱਧਰ ਤੇ ਵੀ ਨਵਜੋਤ ਸਿੰਘ ਸਿੱਧੂ ਦੀਆਂ ਤਾਰੀਫਾਂ ਕਰਦੇ ਰਹੇ ਹੋ। ਟਵਾਣਾ ਸਾਹਿਬ ਹੁਣ ਨਵਜੋਤ ਸਿੰਘ ਸਿੱਧੂ ਦੀ ਤਾਰੀਫ ਕਰੂਗੀ ਆਮ ਆਦਮੀ ਪਾਰਟੀ ਜਾਂ ਨਹੀਂ ਕਰ ਪਾ ਰਹੀ? ਬਿਲਕੁਲ ਸਾਹਿਬ, ਜੋ ਬਿਆਨ ਦਿੱਤਾ ਸਿੱਧੂ ਸਾਹਿਬ ਨੇ, ਅਸੀਂ ਬਿਆਨ ਦਾ ਸਵਾਗਤ ਕਰਦੇ ਹਾਂ। ਸਰ ਤੁਹਾਡੇ ਲੀਡਰ ਸਰ ਹਰਪਾਲ ਸਿੰਘ ਚੀਮਾ ਉਹ ਇਹ ਕਹਿ ਰਹੇ ਆ ਕਿ ਨਵਜੋਤ ਸਿੰਘ ਸਿੱਧੂ ਸਦਨ ਦੇ ਵਿੱਚ ਜਾ ਕੇ ਬਿਆਨ ਦੇਣ, ਆਪਦੇ ਲੀਡਰ ਰਾਹੁਲ ਗਾਂਧੀ ਨੂੰ ਦੱਸਣ। ਸਰ ਮੈਂ ਤੁਹਾਡੀ ਗੱਲ ਅੱਗੇ ਵਧਾ ਰਿਹਾ ਟਵਾਣਾ ਸਾਹਿਬ, ਉਹ ਕਹਿੰਦੇ ਆਪਦੇ ਲੀਡਰ ਨੂੰ ਜਾ ਕੇ ਦੱਸਣ ਉੱਥੇ, ਇਹ ਇੱਥੇ ਕਹਿਣ ਦਾ ਕੀ ਫਾਇਦਾ? ਟਵਾਣਾ ਸਾਹਿਬ ਮੈਂ ਗੱਲ ਤੇ ਆ ਰਹੇ ਸੀ ਨਾ, ਸਭ ਤੋਂ ਪਹਿਲਾਂ ਤਾਂ ਸਿੱਧੂ ਸਾਹਿਬ ਨੇ ਬੜੀ ਦੇਰ ਕਰਕੇ, ਦੇਖੋ 6 ਮਹੀਨੇ ਦੇ ਕਿਸਾਨ ਬੈਠੇ ਨੇ ਸੰਘਰਸ਼ ਦੇ ਉੱਪਰ, ਪਹਿਲਾਂ 3 ਮਹੀਨੇ ਪੰਜਾਬ ਬੈਠੇ ਰਹੇ ਨੇ, ਉਹ ਰੇਲਵੇ ਲਾਈਨਾਂ ਤੇ ਬੈਠੇ ਰਹੇ ਨੇ, ਹੁਣ 3 ਮਹੀਨੇ ਕੜਾਕੇ ਦੀ ਸਰਦੀ ਜਿਹਨਾਂ ਨੇ ਕੱਟੇ ਨੇ, ਮੀਂਹ ਦੇ ਵਿੱਚ ਕੱਟੇ ਨੇ, ਸਿੱਧੂ ਸਾਹਿਬ ਨੂੰ ਹੁਣ ਤੱਕ ਕਿਸਾਨਾਂ ਦੀ ਯਾਦ ਨਹੀਂ ਆਈ। ਤੇ ਸਭ ਤੋਂ ਵੱਡੀ ਗੱਲ ਹੈ, ਸਿੱਧੂ ਸਾਹਿਬ ਹੁਣ ਤੱਕ ਸ਼ਾਇਦ ਪਤਾ ਨੀ ਕਿਸ ਆਸ ਬੈਠੇ ਸੀ ਵੀ ਸ਼ਾਇਦ ਮੈਨੂੰ ਕਾਂਗਰਸ ਪਾਰਟੀ ਕਿਤੇ ਐਡਜਸਟ ਕਰੂਗੀ, ਤੇ ਇੱਕ ਤੇ ਇਹ ਫਰਸਟ੍ਰੇਸ਼ਨ ਹੀ ਮੈਂ ਥੋੜੀ ਕਹਿ ਸਕਦਾ, ਮੈਂ ਉਹਨਾਂ ਦੀ ਇੰਟੈਂਸ਼ਨ ਤੇ ਬਹੁਤਾ ਸਵਾਲ ਨਹੀਂ ਕਰਦਾ, ਪਰ ਜਿਹੜੀ ਅੱਜ ਉਹਨਾਂ ਨੇ ਗੱਲ ਕਹੀ ਹੈ, ਜੇ ਇਹੀ ਗੱਲ ਕਿਤੇ ਅਸੈਂਬਲੀ ਜਾ ਕੇ ਬੋਲਦੇ, ਜੇ ਆਪਣੇ ਮੁੱਖ ਮੰਤਰੀ ਦੇ ਸਾਹਮਣੇ ਇਹ ਗੱਲ ਕਹਿੰਦੇ ਤਾਂ ਉਹ ਗੱਲ ਬੜੀ ਵਧੀਆ ਲੱਗਦੀ। ਕੈਪਟਨ ਸਿੱਧੂ ਸਾਹਿਬ ਅਸੈਂਬਲੀ ਤੋਂ ਬਾਹਰ ਬੋਲਦੇ ਨੇ, ਕਾਂਗਰਸ ਸੁਣਦੀ ਕੋਈ ਨੀ, ਔਰ ਕਾਂਗਰਸ ਦੇ ਵਿੱਚ ਮੈਂ ਸਮਝਦਾ ਜਿਹੜਾ ਸਿੱਧੂ ਸਾਹਿਬ ਨੇ ਬਿਨਾਂ ਬੁਲਾਏ ਮਹਿਮਾਨ ਦੀ ਤਰ੍ਹਾਂ ਕੰਮ ਕਰ ਰਹੇ ਨੇ ਉਹ। ਇਹਨਾਂ ਨੇ ਪਹਿਲਾਂ ਜਦੋਂ ਮੰਤਰੀ ਹੁੰਦੇ ਸੀ ਇੱਕ ਐਕਸਾਈਜ਼ ਪਾਲਿਸੀ ਦੀ ਰਿਪੋਰਟ ਦਿੱਤੀ ਸੀ ਸਰਕਾਰ ਨੂੰ ਦਿੱਤੀ ਸੀ, ਅੱਜ ਤੱਕ ਨਾ ਉਹ ਜਨਤਕ ਹੋਈ ਹੈ ਨਾ ਉਹ ਸਰਕਾਰ ਨੇ ਲਾਗੂ ਕੀਤੀ ਹੈ। ਬੜੇ ਵਧੀਆ ਉਸ ਟਾਈਮ ਸੁਣਿਆ ਵੀ ਬੜੇ ਵਧੀਆ ਸੁਝਾਅ ਦਿੱਤੇ ਸੀ ਉਹਨਾਂ ਨੇ ਬਾਕੀ ਸਟੇਟਾਂ ਦਾ ਦੌਰਾ ਦੌਰਾ ਕਰਕੇ, ਰੇਤ ਬਾਰੇ ਉਹਨਾਂ ਨੇ, ਰੇਤ ਦੇ ਮਾਫੀਆ ਬਾਰੇ ਉਹਨਾਂ ਨੇ ਆਪਣਾ ਸੁਝਾਅ ਗੌਰਮੈਂਟ ਤੱਕ ਕਿਸੇ ਦੇ ਕੋਈ ਉਹਨਾਂ ਨੇ ਮੰਨਿਆ। ਦੇਖੋ ਕਾਂਗਰਸ ਦੇ ਵਿੱਚ ਰਹਿ ਕੇ ਸਿੱਧੂ ਸਾਹਿਬ ਜੋ ਕੁਛ ਬੋਲ ਰਹੇ ਨੇ ਕਿਸੇ ਨੇ ਉਹਨਾਂ ਦੀ ਸੁਣਨੀ ਨਾ ਉਹਨਾਂ ਦੀ ਕਰਨੀ ਹੈ। ਸਿੱਧੂ ਸਾਹਿਬ ਟਵਾਣਾ ਸਾਹਿਬ ਤੁਸੀਂ ਕਹਿ ਰਹੇ ਹੋ ਸਿੱਧੂ ਮੇਰੇ ਸਾਹਿਬ, ਸਿੱਧੂ ਸਾਹਿਬ ਨੇ ਗੱਲਾਂ ਅਸੈਂਬਲੀ ਦੇ ਵਿੱਚ ਜਾ ਕੇ ਬੋਲਣੀ ਚਾਹੀਦੀ, ਜੇ ਬਾਹਰ ਜਾ ਕੇ ਬੋਲਦੇ ਨੇ। ਟਵਾਣਾ ਸਾਹਿਬ ਜੇ ਸਦਨ ਦੇ ਵਿੱਚ ਉਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ, ਜੇ ਅਸੀਂ ਮੰਨ ਕੇ ਚੱਲੀਏ ਤਾਂ ਸਰ ਉਹ ਕਿਸੇ ਹੋਰ ਮੰਚ ਤੇ ਵੀ ਨਾ ਬੋਲਣ? ਟਵਾਣਾ ਸਾਹਿਬ ਬਿਲਕੁਲ ਬੋਲਣਾ ਤੇ, ਪਰ ਉੱਥੇ ਅਸੈਂਬਲੀ 'ਚ ਬੜਾ ਕੁਝ ਦਾ ਕੁਐਸਚਨ ਆਵਰ ਵਾਲੇ ਸਮਾਂ ਹੁੰਦਾ ਹੈ, ਸਵਾਲ ਜਵਾਬ ਦੇ ਸਮੇਂ ਆਉਂਦੇ। ਟਵਾਣਾ ਸਾਹਿਬ ਤੁਹਾਨੂੰ ਵੀ ਪਤਾ ਸਰ, ਵਿਧਾਨ ਸਭਾ ਦੀ ਕਾਰਵਾਈ ਤੁਸੀਂ ਵੀ ਦੇਖੀ ਹੋਣੀ ਟਵਾਣਾ ਸਾਹਿਬ, ਤੁਸੀਂ ਬੱਚੇ ਤਾਂ ਹੈ ਨਹੀਂ ਸਰ। ਉਹੀ ਜੇ ਸਿੱਧੂ ਸਾਹਿਬ ਆਪਣੀ ਪਾਰਟੀ ਦੇ ਰਾਜ ਦੇ ਵਿੱਚ ਜਦੋਂ ਮੁੱਖ ਮੰਤਰੀ ਦੀ ਪਾਰਟੀ ਦਾ, ਜੇ ਉੱਥੇ ਗੱਲ ਨਹੀਂ ਅਸੈਂਬਲੀ ਕਰ ਸਕਦੇ, ਫਿਰ ਕਿੱਥੇ ਗੱਲ ਕਰਨੀ, ਫਿਰ ਕਿਉਂ ਬੈਠੇ ਨੇ ਕਾਂਗਰਸ ਦੇ ਵਿੱਚ ਉਹ? ਤੁਹਾਡੇ ਵੱਲ ਆ ਜਾਣ ਟਵਾਣਾ ਸਾਹਿਬ, ਤੁਹਾਡੇ ਵੱਲ ਆ ਜਾਣ, ਫਿਰ ਖੁਸ਼ ਹੋ ਜਾਓਗੇ ਤੁਸੀਂ। ਚਲੋ ਮੈਂ ਠੀਕ ਹੈ ਟਵਾਣਾ ਸਾਹਿਬ, ਵਾਪਸ ਆਊਂਗਾ। ਅਰਸ਼ਦੀਪ ਸਿੰਘ ਕਲੇਰ, ਨਵਜੋਤ ਸਿੰਘ ਸਿੱਧੂ ਦੇ ਤੁਸੀਂ ਬੜਾ ਵਿਰੋਧ ਕਰਦੇ ਹੋ, ਕਰਨਾ ਵੀ ਚਾਹੀਦਾ, ਤੁਹਾਡੇ ਸਿਆਸੀ ਵਿਰੋਧੀ ਆ ਕਲੇਰ ਸਾਹਿਬ। ਕਲੇਰ ਸਾਹਿਬ, ਪਰ ਜਿਹੜੀਆਂ ਗੱਲਾਂ ਉਹਨਾਂ ਨੇ ਅੱਜ ਕੀਤੀਆਂ ਸਿੱਧੂ ਸਾਹਿਬ ਨੇ, ਕੁਛ ਤਾਂ ਚੰਗੀਆਂ ਕੀਤੀਆਂ, ਅਕਾਲੀ ਦਲ ਨੂੰ ਪਸੰਦ ਆਈਆਂ ਕਿ ਨਹੀਂ? ਦੇਖੋ, ਜੋ ਅੱਜ ਨਵਜੋਤ ਸਿੱਧੂ ਸਾਹਿਬ ਨੇ ਗੱਲਾਂ ਕੀਤੀਆਂ, ਉਹਨਾਂ ਨੇ ਪਹਿਲਾਂ ਤਾਂ ਕਾਂਗਰਸ ਦੇ ਉਸ ਦਾਅਵਿਆਂ ਦੀ ਫੂਕ ਕੱਢਤੀ ਜਿਹੜੇ ਕਿ ਬਹੁਤ ਆਪਣੀ ਪਿੱਠ ਥੱਪ ਪਾਉਂਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਅਸੀਂ ਪਤਾ ਨੀ ਕੀ ਕਰਤਾ। ਅੱਜ ਨਵਜੋਤ ਸਿੱਧੂ ਨੇ ਇਹਨਾਂ ਦੀ ਧੁਨੀ ਚ ਤੀਰ ਮਾਰ ਕੇ ਸਾਬਤ ਕਰਤਾ ਕਿ ਉਹ ਜਿਹੜੇ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਸੀ ਉਹ ਨਿਲ ਹੈ, ਉਹ ਜ਼ੀਰੋ ਹੈ, ਜੋ ਵਿਰੋਧੀ ਕਹਿੰਦੇ ਨੇ ਉਹੀ ਇਹਨਾਂ ਦੇ ਆਪਦੇ MLA ਨੇ ਕਿਹਾ। ਔਰ ਦੂਸਰੀ ਗੱਲ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਸੀ ਕਿ ਮੰਡੀ ਡਿਕਲੇਅਰ ਕਰੋ, ਮੀਨ ਸਟੇਟ ਦਾ ਸਬਜੈਕਟ ਸਟੇਟ ਦੇ ਵਿੱਚ ਲੈ ਕੇ ਆਓ, ਅੱਜ ਆਪਦੀ ਗੱਲਾਂ 'ਚ ਉਹ ਵੀ ਇਹੀ ਗੱਲ ਕਰਦੇ ਦਿਖਾਈ ਦਿੰਦੇ ਕਿ ਜੀ ਸਟੇਟ ਆਪਣੇ ਕਾਨੂੰਨ ਬਣਾਵੇ। ਔਰ ਤੀਸਰੀ ਗੱਲ, ਜਿਹੜੀ MSP ਦੀ ਗੱਲ ਹੈ, ਅਸੀਂ ਤਾਂ ਪਹਿਲਾਂ ਹੀ ਇਹ ਕਹਿ ਚੁੱਕੇ, ਹਾਲ ਤਾਂ ਮੈਨੀਫੈਸਟੋ ਡਿਟੇਲ ਲੈ ਕੇ ਆਵਾਂਗੇ, ਜਿਹੜੀਆਂ ਸਬਜ਼ੀਆਂ ਦੀ MSP ਤੱਕ ਦੀ ਅਸੀਂ ਗੱਲ ਕਰ ਚੁੱਕੇ, ਉਹ ਤੋਂ ਅੱਗੇ ਵੀ ਅਸੀਂ ਸਾਰਾ ਡਿਟੇਲ ਦੇਖ ਕੇ ਜੋ ਕਵਾਂਗੇ ਉਹ ਕਰਾਂਗੇ। ਪਰ ਅੱਜ ਗੱਲ ਨਵਜੋਤ ਸਿੱਧੂ ਦੀ ਆਪਦੀ ਵੀ ਹੈ। ਨਵਜੋਤ ਸਿੱਧੂ ਸਾਹਿਬ ਕੋਲੇ ਕੋਈ ਉਹ ਐਸੇ ਲੀਡਰ ਨਹੀਂ ਹੈਗੇ ਜਿਹਨਾਂ ਕੋਲੇ ਕਦੇ ਕੋਈ ਮੌਕਾ ਨਹੀਂ ਰਿਹਾ ਕੁਛ ਕਰਨ ਦਾ, ਉਹ ਬਹੁਤ ਲੰਬਾ ਸਮਾਂ MP ਰਹੇ ਨੇ, ਉਹਨਾਂ ਦੀ ਵਾਈਫ ਪੰਜਾਬ ਦੇ ਵਿੱਚ ਕੈਬਨਿਟ ਮਿਨਿਸਟਰ ਰਹੀ ਹੈ, ਉਹ ਲੋਕਲ ਬਾਡੀਜ਼ ਰਹੇ ਨੇ, ਪਰ ਉਹਨਾਂ ਨੇ ਆਪ ਪੰਜਾਬ ਲਈ ਇੱਕ ਡੱਕਾ ਤੱਕ ਨਹੀਂ ਤੋੜਿਆ, ਸਿਰਫ ਦੂਜਿਆਂ ਨੂੰ ਨਸੀਹਤਾਂ ਹੀ ਦਿੱਤੀਆਂ ਨੇ। ਇਹ ਮਾਲੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਉਹਨਾਂ ਨੇ ਲੋਕਲ ਬਾਡੀਜ਼ ਦੇ ਵਿੱਚ ਕੰਮ ਕੀਤਾ, ਮੈਂ ਤਾਂ ਕਹੂੰਗਾ ਅਗਰ ਕੰਮ ਕੀਤਾ ਤਾਂ ਲੋਕਾਂ ਸਾਹਮਣੇ ਰੱਖਣ, ਉਹਨਾਂ ਨੇ ਕੋਈ ਐਸਾ ਕੰਮ ਨਹੀਂ ਕੀਤਾ ਲੋਕਲ ਬਾਡੀਜ਼ ਦੇ ਵਿੱਚ। KP ਜੀ ਦੇਖੋ, ਮੈਂ ਨਿੱਜੀ ਅਟੈਕ ਨਹੀਂ ਕਰੂੰਗਾ, ਕਰਪਸ਼ਨ ਹੋਣੀ ਨਾ ਹੋਣੀ ਮੈਨੂੰ ਨਹੀਂ ਪਤਾ, ਮੈਂ ਕਮੈਂਟ ਨਹੀਂ ਕਰੂੰਗਾ, ਬਟ ਇਨਕੰਪੀਟੈਂਸ ਕਰਪਸ਼ਨ ਤੋਂ ਵੀ ਵੱਡਾ ਇੱਕ ਸਟਿਗਮਾ ਹੁੰਦਾ, ਜੇ ਬੰਦਾ ਇਨਕੰਪੀਟੈਂਟ ਹੈ ਉਹ ਕਰਪਟ ਨਾਲੋਂ ਵੀ ਵੱਡੀ ਗੱਲ ਹੈ।
ਸੋ ਪਹਿਲਾਂ ਆਪਦਾ ਵੀ ਲੇਖਾ ਜੋਖਾ ਦੇਣ ਔਰ ਜਦੋਂ ਕੋਈ ਪਾਵਰ ਕੋਈ ਛੋਟਾ ਮਹਿਕਮਾ ਨਹੀਂ ਸੀ ਪਾਵਰ ਦੇ ਵਿੱਚ ਜਿਹੜੇ ਅੱਜ ਪੰਜਾਬ ਮਹਿੰਗੀ ਬਿਜਲੀ ਦੀਆਂ ਉਰੇ ਗੱਲਾਂ ਹੋ ਰਹੀਆਂ ਨੇ ਉਹਦੇ ਵਿੱਚ ਵੀ ਬਹੁਤ ਰਿਫੋਰਮ ਸੀ ਪਰ ਆਪਣੀ ਜ਼ਿੱਦ ਨੂੰ ਹਰ ਚੀਜ਼ ਨੂੰ ਉਹ ਕੰਪਰੋਮਾਈਜ਼ ਕਰਦੇ ਰਹੇ ਨੇ ਠੀਕ ਹੈ ਜੋ ਅੱਜ ਬਿਆਨ ਦਿੱਤਾ ਹੈ ਉਹ ਕੁਛ ਹੱਦ ਤੱਕ ਕਾਂਗਰਸ ਦੇ ਜਿਹੜੇ ਝੂਠੇ ਦਾਅਵਿਆਂ ਦੀ ਪੋਲ ਜ਼ਰੂਰ ਖੋਲਦਾ ਦਿਖਦਾ ਪਰ ਆਪ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਐਡੇ ਲੰਬੇ ਸਿਆਸੀ ਕਰੀਅਰ 'ਚ ਪੰਜਾਬ ਲਈ ਇੱਕ ਚੀਜ਼ ਦੱਸ ਦੇਣ ਜਿਹੜੀ ਵੱਡੀ ਉਹਨਾਂ ਨੇ ਕੋਈ ਵੱਡਾ ਪ੍ਰੋਜੈਕਟ ਪੰਜਾਬ ਲਈ ਲਿਆਂਦਾ ਹੋਵੇ ਅੰਮ੍ਰਿਤਸਰ ਲਈ ਕੁਛ ਵੱਡਾ ਲੈ ਕੇ ਆਉਂਦਾ ਹੋਵੇ ਉਹਦੀ ਗੱਲ ਉਹ ਜ਼ਰੂਰ ਕਰਨ ਡਿਵੈਲਪਮੈਂਟ ਦੀ ਗੱਲ ਕਰਨ ਕੋਈ ਸਕੀਮ ਦੀ ਗੱਲ ਕਰਨ ਉਹਦੀ ਉਹ ਜ਼ਰੂਰ ਗੱਲ ਕਰਨ ਬਟ ਉਹਨਾਂ ਕੋਲੇ ਕਹਿਣ ਨੂੰ ਕੁਛ ਐਡਾ ਲੰਬਾ ਚੌੜਾ ਹੈ ਨਹੀਂ ਕਲੇਰ ਸਾਹਿਬ ਤੁਸੀਂ ਗੱਲਾਂ ਗੱਲਾਂ ਵਿੱਚ ਇਹ ਵੀ ਇਸ਼ਾਰਾ ਕਰ ਗਏ ਕਿ ਜਿਹੜੀ ਸਬਜ਼ੀਆਂ ਵਾਲੀ MSP ਦਾ ਜ਼ਿਕਰ ਅਕਾਲੀ ਦਲ ਕਰ ਰਿਹਾ ਤੇ ਅਕਾਲੀ ਦਲ ਦਾ ਪਲਾਨ ਆ ਸਿੱਧੂ ਸਾਹਿਬ ਨੇ ਚੁਰਾ ਲਿਆ ਇਹੀ ਕਹਿ ਰਹੇ ਹੋ ਨਹੀਂ ਚੁਰਾਇਆ ਨਹੀਂ ਇਹ ਚੁਰਾਉਣਾ ਨਹੀਂ ਹੁੰਦਾ ਇਹਨੂੰ ਕਹਿਣਾ ਕਿਸੇ ਦੀ ਕਾਪੀ ਚੋਂ ਦੇਖ ਕੇ ਪੜ ਦੇਣਾ ਇਹਨੂੰ ਚੁਰਾਉਣਾ ਨਹੀਂ ਕਹਿੰਦੇ ਚੁਰਾਉਣਾ ਤਾਂ ਉਦੋਂ ਹੁੰਦਾ ਜਦੋਂ ਕਿਸੇ ਦਾ ਪਲਾਨ ਹੋਵੇ ਤੇ ਦੂਜਾ ਇੰਪਲੀਮੈਂਟ ਕਰ ਦਵੇ ਇਹ ਤਾਂ ਠੀਕ ਹੈ ਕਿ ਕਿਸੇ ਦਾ ਕੋਈ ਆਈਡੀਆ ਹੈਗਾ ਤੁਸੀਂ ਬੋਲਤਾ ਬਸ ਦੈਟਸ ਇਟ ਇਹ ਤੋਂ ਵੱਧ ਕੁਝ ਨਹੀਂ ਚਲੋ ਤੁਸੀਂ ਪਰ ਤੁਸੀਂ ਤੁਸੀਂ ਕੇਂਦਰ ਦੀ ਕਾਪੀ ਵਿੱਚ ਨਹੀਂ ਪੜ ਸਕੇਗੇ ਉਹ ਆਰਡੀਨੈਂਸਾਂ ਵਿੱਚ ਲਿਖਦੇ ਕੀ ਪਏ ਆ ਉਹ ਕਾਨੂੰਨਾਂ ਵਿੱਚ ਕੀ ਲਿਖਦੇ ਪਏ ਕਲੀਅਰ ਸਾਹਿਬ ਵਿਰੋਧ ਉਹ ਵੀ ਕੀਤਾ ਲਗਾਤਾਰ ਕਰਦੇ ਰਹੇ ਕੇਪੀ ਜੀ ਦੇਖੋ ਜਦੋਂ ਕੋਈ ਸੈਂਟਰ ਸਰਕਾਰ ਦੇ ਵਿੱਚ ਸੀ ਉਹ ਬਹੁਤ ਲੰਬੀਆਂ ਗੱਲਾਂ ਮੈਂ ਜਾਣਨਾ ਚਾਹੁੰਦਾ ਪਰ ਜ਼ਿੰਮੇਵਾਰੀ ਇਹੀ ਸੀ ਕਿ ਕੋਸ਼ਿਸ਼ ਕਰਦੇ ਐਂਡ ਤੱਕ ਕੀਤੀ ਨੈਗੋਸੀਏਸ਼ਨ ਕੀਤੀ ਜੋ ਕਿਸਾਨ ਜਥੇਬੰਦੀਆਂ ਕਰ ਰਹੇ ਨਹੀਂ ਗੱਲ ਸੁਣੀ ਅਸੀਂ ਆਪਦੇ ਰਾਹ ਅੱਡ ਕਰ ਲਏ ਠੀਕ ਹੈ ਮਾਲੀ ਸਾਹਿਬ ਮਾਲੀ ਸਾਹਿਬ ਤੁਸੀਂ ਤੁਸੀਂ ਪਹਿਲਾਂ ਹੀ ਸਵਾਲ ਖੜਾ ਕਰਤਾ ਸੀਗਾ ਇਹ ਪ੍ਰਵਚਨ ਹੀ ਗਲਤ ਹੈਗਾ ਨਵਜੋਤ ਸਿੰਘ ਸਿੱਧੂ ਜਦੋਂ ਬੋਲਦੇ ਆ ਨਵਜੋਤ ਸਿੱਧੂ ਦੇ ਨਾਲ ਇੱਕ ਕੁਰਸੀ ਜੁੜ ਜਾਂਦੀ ਹੈ ਕਿ ਉਹ ਕੁਰਸੀ 'ਤੇ ਅੱਖ ਆ ਉਹਨਾਂ ਦੀ ਇਹ ਜਿਹੜੇ ਇਹ ਪੈਨਲਿਸਟ ਬੈਠੇ ਆ ਮਾਲੀ ਸਾਹਿਬ ਇਹਨਾਂ ਨੇ ਨਾਲ ਦੀ ਨਾਲ ਇਹ ਕਿਹਾ ਸਿੱਧੂ ਸਾਹਿਬ ਜਦੋਂ ਬੋਲਦੇ ਆ ਉਹ ਕਦੇ ਫਰਸਟ੍ਰੇਟ ਹੁੰਦੇ ਆ ਕਦੇ ਸਿੱਧੂ ਸਾਹਿਬ ਆਪਦਾ ਨਜ਼ਰੀਆ ਲੈ ਕੇ ਬੋਲਦੇ ਆ ਕਦੇ ਸਿੱਧੂ ਸਾਹਿਬ ਦੇਖਦੇ ਆ ਕਿ ਹੁਣ ਕਿੱਥੋਂ ਕੀ ਮਿਲਣਾ ਉਦੋਂ ਬੋਲਦੇ ਮਾਲੀ ਸਾਹਿਬ ਇਹਨਾਂ ਨੂੰ ਕੀ ਕਹੋਗੇ ਸਿਆਸੀ ਧਿਰਾਂ ਨੂੰ ਮਾਲੀ ਸਾਹਿਬ ਕੀ ਆ ਜੀ ਇਹਨਾਂ ਕੋਲੇ ਸਿੱਧੂ ਸਾਹਿਬ ਦੀਆਂ ਦਲੀਲਾਂ ਦਾ ਗੱਲਾਂ ਦਾ ਕੋਈ ਜਵਾਬ ਨਹੀਂ ਬਹਿਸ ਤੇ ਚਰਚਾ ਕਰਨ ਦੀ ਥਾਂ ਇਹ ਗੱਲ ਨੂੰ ਧਲਕਾ ਦਿੰਦੇ ਨੇ ਜਿਹੜਾ ਸਿੱਧੂ ਸਾਹਿਬ ਅੱਜ ਹਮਲਾ ਕੀਤਾ ਉਹ ਅਕਾਲੀ ਦਲ ਤੇ ਉਹ ਤੋਂ ਵੱਡਾ ਹਮਲਾ ਇਹਨਾਂ ਦਾ 10 ਸਾਲ ਰਾਜ ਰਿਹਾ ਇਹਨਾਂ ਨੇ ਕੀਤਾ ਕੀ ਆ ਜੀ ਕਹੇ ਨੂੰ ਅੱਜ ਕਾਂਗਰਸ ਤੇ ਹਮਲਾ ਉਹ ਅਕਾਲੀ ਦਲ ਬਾਦਲ ਤੇ ਵੀ ਹਮਲਾ ਇਹਨਾਂ ਦੀ ਕਾਰਜਕਾਰੀ ਤੇ ਵੀ ਹਮਲਾ ਤੇ ਸਿੱਧੂ ਸਾਹਿਬ ਨੇ ਅੱਜ ਨੀ ਇਹ ਗੱਲ ਕਹੀ ਅੱਜ ਤੋਂ 6 ਮਹੀਨੇ ਪਹਿਲਾਂ ਕਰਤਾਰਪੁਰ ਸਾਹਿਬ ਲੰਘਦੇ ਵੇਲੇ ਉਹਨਾਂ ਨੇ ਕੀ ਗੱਲ ਕਹੀ ਦੀ ਵਪਾਰ ਖੋਲੋ ਬਾਰਡਰ ਖੋਲੋ ਇਹਨਾਂ ਚੋਂ ਕਿਸੇ ਦੀ ਹਿੰਮਤ ਹੈ ਵੀ ਇਹ ਗੱਲ ਕਰ ਲੈ ਚਾਹੇ ਬਾਦਲ ਆ ਚਾਹੇ ਆਮ ਆਦਮੀ ਪਾਰਟੀ ਆ ਪਾਕਿਸਤਾਨ ਨਾਲ ਅਮਨ ਸ਼ਾਂਤੀ ਦੀ ਇਹ ਗੱਲ ਕਰ ਸਕਦੇ ਆ ਇਹਨਾਂ ਦੇ ਮੈਂ ਕਹਿੰਦਾ ਸਿੱਧੂ ਰਾਸ਼ਟਰਵਾਦੀ ਆ ਇਹ ਤੇ ਮੈਨੂੰ ਕੋਈ ਰੌਲਾ ਨਹੀਂ ਪਰ ਉਹਦਾ ਰਾਸ਼ਟਰਵਾਦ ਆ ਜਿਹੜਾ ਅਮਨ ਸ਼ਾਂਤੀ ਤੇ ਟਿਕਿਆ ਹੋਇਆ ਉਹ ਜਿਹੜਾ ਗੁੱਡ ਗਵਰਨੈਂਸ ਦੀ ਗੱਲ ਕਰਦਾ ਉਹ ਚ ਸਾਰੇ ਦੋਸ਼ੀ ਨੇ ਹੁਣ ਕਲੇਰ ਕਹਿੰਦੇ ਨੇ ਉਹਨੇ ਆਪਦਾ ਮਹਿਕਮਾ ਨਹੀਂ ਸੁਧਾਰਿਆ ਜੀ ਉਹਨੇ ਫਾਕੇ ਦਾ ਸਾਰਾ ਫਰਾਡ ਨੰਗਾ ਕਰਕੇ ਕੈਬਨਿਟ ਵਿੱਚ ਰੱਖਤਾ ਕਿਵੇਂ ਫਰਾਡ ਕੀਤਾ ਕਿਵੇਂ ਟੈਕਸ ਚੋਰੀ ਕੀਤੀ ਜੇ ਅਮਰਿੰਦਰ ਬਾਦਲ ਨਾਲ ਸਮਝੌਤਾ ਉਹਨੇ ਕੰਮ ਨਹੀਂ ਕੀਤਾ ਤਾਂ ਉਹ ਕੀ ਕਰ ਸਕਦਾ ਜੀ ਮੈਨੂੰ ਇਹ ਦੱਸੋ ਪਾਵਰ ਕਿਸ ਭਲੇ ਹੁੰਦੀ ਆ ਜੇ ਜੇ ਅੱਜ ਹਰਸਿਮਰਤ ਕੌਰ ਬਾਦਲ ਆ ਕੀ ਮੋਦੀ ਨੇ ਜੋ ਸਾਰਾ ਕੁਛ ਕੀਤਾ ਚਲੋ ਮੈਂ ਛੋਟਾ ਜਿਹਾ ਬ੍ਰੇਕ ਲੈ ਲਵਾਂ ਸਰ ਵਾਪਸ ਮੈਂ ਆ ਰਿਹਾ ਮਾਲੀ ਸਾਹਿਬ ਆ ਰਿਹਾ ਪੰਜਾਬ ਤੋਂ ਦਿੱਲੀ ਤੱਕ ਕਿਹੜੀ ਇਨਿੰਗ ਖੇਡ ਗਿਆ ਗੁਰੂ ਸਵਾਲ ਇਹ ਵੀ ਪੁੱਛਣਾ ਬੰਦ ਹੈ ਖੇਤੀ ਕਾਨੂੰਨਾਂ 'ਤੇ ਸਿੱਧੂ ਨੇ ਕਿਹੜੀ ਨਵੀਂ ਓਪਨਿੰਗ ਕੀਤੀ ਹੈ ਕਿਉਂਕਿ ਸਿੱਧੂ ਸਾਹਿਬ ਓਪਨਿੰਗ ਬੱਲੇਬਾਜ਼ ਹੈ ਅਤੇ ਉਹ ਓਪਨਿੰਗ ਕਰਦੇ ਰਹੇ ਆ ਪਰ ਇਹ ਓਪਨਿੰਗ ਆ ਜਿਹੜੀ ਸਿੱਧੂ ਸਾਹਿਬ ਦੇ ਲਈ ਕੀ ਲੈ ਕੇ ਆਊਗੀ ਕਿਸਾਨਾਂ ਲਈ ਕੀ ਲੈ ਕੇ ਆਊਗੀ ਪੰਜਾਬ ਲਈ ਕੀ ਲੈ ਕੇ ਆਊਗੀ ਕਿਉਂਕਿ ਉਹ ਜਿੱਤੇਗਾ ਪੰਜਾਬ ਦਾ ਜ਼ਿਕਰ ਕਰਦੇ ਵਾਰ ਪਰ ਜਿਹੜੇ ਉਹਨਾਂ ਨੇ ਸਵਾਲ ਖੜੇ ਕੀਤੇ ਆ ਉਹਨਾਂ ਸਵਾਲਾਂ ਦਾ ਜਵਾਬ ਦਲੀਲ ਨਾਲ ਕੌਣ ਕਿੰਨਾ ਦੇ ਰਿਹਾ ਤੁਸੀਂ ਸੁਣ ਰਹੇ ਹੋ ਵਾਪਸ ਆ ਰਹੇ ਕਿਸਾਨੀ ਸੰਘਰਸ਼ 'ਤੇ ਸਿਆਸੀ ਬਿਆਨ ਭਵਿੱਖ ਦਾ ਕਿਹੜਾ ਗਰਾਊਂਡ ਤਿਆਰ ਕਰਨੇ ਕਿੰਗਰਾ ਸਾਹਿਬ ਬਹੁਤ ਸਧਾਰਨ ਸਵਾਲ ਆ ਕਿੰਗਰਾ ਸਾਹਿਬ ਤੁਸੀਂ
ਤੁਸੀਂ ਤਾਂ ਬਾਰਡਰਾਂ ਦੇ ਨੇੜੇ ਰਹੇ ਹੋ ਤੇ ਸਿੱਧੂ ਸਾਹਿਬ ਇਹ ਮੰਗ ਕਰਦੇ ਰਹੇ ਆ ਕਿ ਬਾਰਡਰ ਖੁੱਲ੍ਹਣੇ ਚਾਹੀਦੇ ਆ ਹੁਸੈਨੀ ਵਾਲਾ ਅਤੇ ਸਾਡਾ ਅਟਾਰੀ ਵਾਹਗਾ ਸਰਹੱਦ। ਕਿੰਗਰਾ ਸਾਹਿਬ ਕਾਂਗਰਸ ਇਹ ਡਿਮਾਂਡ ਕਰਦੀ ਹੈ ਜਾਂ ਉਸ ਸਿੱਧੂ ਹੀ ਕਰਦੇ ਆ? ਪਹਿਲਾਂ ਮੈਂ ਛੋਟਾ ਜਿਹਾ ਇੱਕ ਜਵਾਬ ਆਮ ਆਦਮੀ ਪਾਰਟੀ ਦੇ ਮੇਰੇ ਦੋਸਤ ਟਵਾਣਾ ਸਾਹਿਬ ਨੂੰ ਛੋਟਾ ਜਿਹਾ ਦੇਣਾ, ਨਿੱਕਾ ਜਿਹਾ। ਟਵਾਣਾ ਸਾਹਿਬ, ਤੁਹਾਡੀ ਪਾਰਟੀ ਬਹੁਤ ਖਿਆਲ ਰੱਖਦੀ ਲੋਕਾਂ ਦਾ, ਹਰਿੰਦਰ ਖਾਲਸਾ ਜੀ ਦਾ ਖਿਆਲ ਰੱਖਿਆ, ਗਾਂਧੀ ਜੀ ਦਾ ਖਿਆਲ ਰੱਖਿਆ, ਉਹਨਾਂ ਨੇ ਖਹਿਰੇ ਦਾ ਖਿਆਲ ਰੱਖਿਆ, ਉਹਨਾਂ ਨੇ ਫਿਰ ਤੁਹਾਡੇ ਕੀ ਨਾਂ ਹੈ ਹੋਰ ਜਿਹੜੇ ਬੰਦੇ ਆ, ਜੋਗਿੰਦਰ ਯਾਦਵ ਦਾ ਖਿਆਲ ਰੱਖਿਆ। ਸੋ ਕਾਇੰਡਲੀ ਤੁਸੀਂ ਇਹੋ ਜਿਹੇ ਬੰਦੇ ਸਿੱਧੂ ਸਾਹਿਬ ਦਾ ਵੀ ਲੈ ਜਾਓ, ਖਿਆਲ ਰੱਖਿਓ ਜੇ ਚੰਗੀ ਤਰ੍ਹਾਂ, ਇਹ ਨਾ ਹੋਵੇ ਮੁੜ ਕੇ ਉਹਨਾਂ ਨਾਲ। ਚਲੋ ਮੈਂ ਨਾਮ ਨਹੀਂ ਗਿਣਾਉਣਾ ਚਾਹੁੰਦਾ ਕਿੰਗਰਾ ਸਾਹਿਬ, ਆਪਾਂ ਡਿਬੇਟ ਹੋਰ 'ਚ ਪੈ ਜਾਵਾਂਗੇ ਕਿੰਗਰਾ ਸਾਹਿਬ। ਇਹਨਾਂ ਦਾ ਜਵਾਬ ਬਣਦਾ ਹੀ ਹੈ ਨਾ, ਇਹਨਾਂ ਅੱਗੇ ਕਾਂਗਰਸ ਖਿਆਲ ਨਹੀਂ ਰੱਖਦੀ ਆਪਦੇ ਬੰਦਿਆਂ ਦਾ, ਇਹਨਾਂ ਦਾ ਜਵਾਬ ਬਣਦਾ ਸੀ। ਤੁਸੀਂ ਜਿਹੜਾ ਸਵਾਲ ਕੀਤਾ ਹੈ ਕੇਪੀ, ਵੇਖੋ ਜੋਤਾਂ ਲਾਗੇ ਸੋਈ ਜਾਣੇ ਦੂਆ ਕਿਆ ਜਾਣੇ ਪੀਰ ਪਰਾਈ। ਪੰਜਾਬ ਦੇ ਨਾਲ ਬਹੁਤ ਐਕਟਿਵ ਬਾਰਡਰ ਹੁੰਦਾ ਸੀ ਇਹ ਜਿਹੜਾ ਹੈਗਾ ਆਪਣਾ ਕੀ ਕਹਿੰਦੇ ਆ ਪਾਕਿਸਤਾਨ ਦਾ। ਮੈਂ ਛੋਟਾ ਜਿਹਾ ਹੁੰਦਾ ਸੀ, ਹੁਸੈਨੀ ਵਾਲੇ ਬਾਰਡਰ ਤੋਂ ਚਮਨ ਦਾ ਅੰਗੂਰ ਆਉਂਦਾ ਸੀ, ਦਾਖਾਂ ਆਉਂਦੀਆਂ ਸੀ, ਸਭ ਕੁਛ ਹੁੰਦਾ ਸੀ। ਸੋ ਕਹੇਗਾ ਕਿ ਗੁਆਂਢੀ ਦੇ ਨਾਲ ਸਾਡੇ ਜਿਹੜੇ ਆ ਹਾਲਾਤ ਉਹ ਠੀਕ ਨਹੀਂ ਹੋਣੇ ਚਾਹੀਦੇ। ਸਾਡੇ ਮੌਜੂਦਾ ਪ੍ਰਧਾਨ ਮੰਤਰੀ ਵੀ ਬਿਨਾਂ ਬੁਲਾਏ ਬਿਨਾਂ ਸੱਦੇ 8 ਵਜੇ ਕਿਸੇ ਦੇ ਜਨਮ ਦਿਨ ਤੇ ਲਾਂਘੇ ਖੋਲਣ ਦੇ ਲਈ, ਇਹ ਬਾਰਡਰ ਖੋਲਣ ਦੇ ਲਈ ਪ੍ਰਧਾਨ ਮੰਤਰੀ ਤੱਕ ਕੋਈ ਪਹੁੰਚ ਕੀਤੀ ਹੈ ਸਰ? ਕੋਈ ਚਿੱਠੀ ਲਿਖੀ ਹੋਵੇ ਮੈਨੂੰ ਸਰ ਇੱਕ ਚੀਜ਼ ਦੱਸ ਦਿਓ ਪਲੀਜ਼। ਹਾਂ, ਇਹ ਤੁਹਾਨੂੰ ਮੈਂ ਦੱਸਦਾ, ਕਾਂਗਰਸ ਦੇ ਬਹੁਤ ਵੱਡੇ ਵੱਡੇ ਨੇ ਇਹ ਲਾਂਘਾ ਖੋਲਣ ਲਈ ਜਿਹੜਾ ਕੋਸ਼ਿਸ਼ਾਂ ਕੀਤੀਆਂ। ਸਭ ਤੋਂ ਪਹਿਲਾਂ ਕੋਸ਼ਿਸ਼ ਜਿਹੜੀ ਕੀਤੀ ਹੈ ਸਰ 4 ਸਾਲਾਂ ਦੇ ਵਿੱਚ, ਸਰ ਮੈਂ 4 ਸਾਲ ਦੀ ਗੱਲ ਕਰ ਰਿਹਾ ਸਰ, 4 ਸਾਲਾਂ ਦੇ ਵਿੱਚ ਕੋਈ ਚਿੱਠੀ ਲਿਖੀ ਸਰ? ਹੋਰ ਸਿੰਘ ਜਿਹੜੇ ਫਾਦਰ ਹੁੰਦੇ ਸੀਗੇ ਜਿਹੜੇ ਲੈਫਟੀਨੈਂਟ ਗਵਰਨਰ, ਸਭ ਤੋਂ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲਾਂਘਾ ਖੋਲਣ ਦੀ। ਡਾਕਟਰ ਮਨੋਹਰ ਸਿੰਘ ਗਿੱਲ ਹੋਰਾਂ ਨੇ ਬਹੁਤ ਸਾਰੇ, ਸਰ ਮੈਂ ਤੁਹਾਡੀ ਗੱਲ ਸਮਝ ਗਿਆ ਕਿੰਗਰਾ ਸਾਹਿਬ, ਮੈਂ ਸਮਝ ਗਿਆ ਸਰ ਕਿੰਗਰਾ ਸਾਹਿਬ, ਮੈਂ ਕਹਿ ਰਿਹਾ ਸਰ 4 ਸਾਲਾਂ ਦੇ ਵਿੱਚ ਕੋਈ ਕੋਸ਼ਿਸ਼ ਕੀਤੀ ਹੈ ਸਰ? ਕਾਹਦੀ ਕੋਸ਼ਿਸ਼? ਆ ਲਾਂਘੇ ਖੋਲਣ ਦੇ ਲਈ, ਆ ਲਾਂਘੇ ਖੋਲਣ ਦੇ ਲਈ ਕੋਈ ਕੇਂਦਰ ਤੱਕ ਪਹੁੰਚ ਕੀਤੀ ਹੈ ਸਰ? ਲਾਂਘਾ ਖੋਲਣਾ ਜਾਂ ਵਪਾਰ ਖੋਲਣਾ ਜਾਂ ਬਾਰਡਰ ਖੋਲਣੇ, ਇਹ ਡੋਮੇਨ ਕੇਂਦਰ ਸਰਕਾਰ ਦਾ ਹੈ। ਸਰ ਸਟੇਟ ਗਵਰਨਮੈਂਟ ਨੇ ਕੋਈ ਅਪਰੋਚ ਕੀਤਾ ਸਰ? ਸਟੇਟ ਗਵਰਨਮੈਂਟ ਨੇ ਕੋਈ ਅਪਰੋਚ ਕੀਤਾ ਜਾਂ ਨਵੋਸ ਸਿੱਧੂ ਇਕੱਲੇ ਹੀ ਬੋਲਦੇ ਆ? ਨਹੀਂ, ਅਪਰੋਚ ਕਰਦੇ ਆ। ਕਦੋਂ ਦੀ ਕਾਂਗਰਸ ਪਾਰਟੀ ਦੀ ਡਿਮਾਂਡ ਹੈ ਕਿ ਤੁਸੀਂ ਪਾਕਿਸਤਾਨ? ਠੀਕ ਠੀਕ ਹੈ ਸਰ, ਠੀਕ ਠੀਕ ਹੈ ਨਰਿੰਦਰ ਸਿੰਘ, ਠੀਕ ਸਟੇਟ ਖੋਲੋ, ਠੀਕ ਠੀਕ ਹੈ। ਟਵਾਣਾ ਸਾਹਿਬ ਮੇਰੀ ਆਵਾਜ਼ ਆ ਰਹੀ ਹੈ? ਟਵਾਣਾ ਸਾਹਿਬ ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ? ਹਾਂਜੀ ਹਾਂਜੀ ਆ ਰਹੀ ਹੈ। ਟਵਾਣਾ ਸਾਹਿਬ, ਤੁਸੀਂ ਕਦੇ ਇਹ ਗੱਲ ਕੀਤੀ ਹੈ ਸਰ ਕਿ ਲਾਂਘੇ ਖੁੱਲ੍ਹਣੇ ਚਾਹੀਦੇ ਹੈ, ਬਾਰਡਰ ਖੁੱਲ੍ਹਣੇ ਚਾਹੀਦੇ, ਇਹਨਾਂ ਦਾ ਵਪਾਰ ਹੋਣਾ ਚਾਹੀਦਾ ਅਤੇ ਪੰਜਾਬ ਆਰਥਿਕ ਤੌਰ 'ਤੇ ਮਜ਼ਬੂਤ ਹੋਊਗਾ? ਕਿੰਗਰਾ ਸਾਹਿਬ ਦੀ ਮੈਂ ਗੱਲ ਅੱਗੇ ਤੋਰਦਾ, ਲਾਂਘਾ ਸਿੱਧੂ ਸਾਹਿਬ ਨੇ ਲਾਂਘਾ ਖਲਵਾਇਆ, ਨੋ ਡਾਊਟ, ਕੋਈ ਸ਼ੱਕ ਨਹੀਂ, ਇਹਦਾ ਸਿਹਰਾ ਉਹਨਾਂ ਨੂੰ ਮਿਲਣਾ ਚਾਹੀਦਾ। ਪਰ ਜਦੋਂ ਲਾਂਘਾ ਖਲਵਾਇਆ ਤਾਂ ਕੈਪਟਨ ਸਾਹਿਬ ਨੇ ਕੀ ਬਿਆਨ ਦਿੱਤਾ? ਸਰ ਤੁਸੀਂ ਇੱਕ ਦੂਜੇ ਦੀਆਂ ਗੱਲਾਂ ਕਿਉਂ ਅੱਗੇ ਤੋਰਦੇ ਪਏ ਸਰ? ਮੈਂ ਤੁਹਾਨੂੰ ਸਵਾਲ ਕਰ ਰਿਹਾ ਟਵਾਣਾ ਸਾਹਿਬ, ਫਿਰ ਕਿੰਗਰਾ ਸਾਹਿਬ ਨਾਲ ਡਿਬੇਟ ਕਰ ਲਓ ਨਾ ਤੁਸੀਂ, ਮੈਂ ਕਿਉਂ ਸਵਾਲ ਕਰ ਰਿਹਾ ਤੁਹਾਨੂੰ? ਫਿਰ ਦੇਖੋ ਬਿਲਕੁਲ ਠੀਕ ਹੈ, ਲਾਂਘਾ ਕਦੇ ਵੀ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਵੀ ਬਾਰਡਰ ਖੁੱਲ੍ਹਣਾ ਨਹੀਂ ਚਾਹੀਦਾ ਜਾਂ। ਸਰ ਤੁਸੀਂ ਕਦੇ ਡਿਮਾਂਡ ਕੀਤੀ ਹੈ ਟਵਾਣਾ ਸਾਹਿਬ? ਮੈਨੂੰ ਇੱਕ ਚਿੱਠੀ ਪੱਤਰ ਦੱਸ ਦਿਓ ਸਰ, ਤੁਸੀਂ ਕਦੇ ਡਿਮਾਂਡ ਕੀਤੀ ਹੈ ਸਰ? ਸਿੱਧੂ ਸਾਹਿਬ ਨੇ ਖੇਤੀ ਕਾਨੂੰਨਾਂ ਬਾਰੇ ਬਿਆਨ ਦਿੱਤਾ, ਮੈਂ ਉਹਦੇ ਅੱਗੇ ਤੁਰਨਾ ਚਾਹੁੰਦਾ ਹੈ। ਬੜਾ ਗੰਭੀਰ ਸੰਕਟ ਵਿੱਚ ਪੰਜਾਬ ਆਇਆ ਹੋਇਆ, ਕਿਉਂਕਿ ਖੇਤੀ ਪਰੇ ਸਾਰਾ ਦਾਰੋਮਦਾਰ ਹੈ ਪੰਜਾਬ ਦਾ, ਸਾਰੀਆਂ ਸਿਆਸੀ ਪਾਰਟੀਆਂ ਨੂੰ ਕੁਛ ਨਾ ਕੁਛ ਆਪਣੀ ਆਪਸੀ ਤੋਂ ਤੁਹਾਡੀ ਘੱਟ ਕੇ ਇਹਦੇ ਵੱਲ ਧਿਆਨ ਵੀ ਕਰਨਾ ਚਾਹੀਦਾ। ਦੇਖੋ ਪੰਜਾਬ ਦੀ ਜਿਹੜਾ ਮੰਡੀਆਂ ਦਾ ਐਕਟ ਹੈ, ਲੈਂਡ ਜਿਹੜਾ ਜ਼ਮੀਨ ਦਾ ਅਧਿਕਾਰ ਹੈ ਸਟੇਟ ਦੇ ਕੋਲ ਹੁੰਦਾ, ਜ਼ਮੀਨ ਬਾਰੇ ਕੋਈ ਵੀ ਕਾਨੂੰਨ ਸਟੇਟ ਬਣਾ ਸਕਦੀ ਹੈ। ਜਿਵੇਂ ਹਿਮਾਚਲ ਵਾਲਾ ਨੇ ਬਾਹਰਲੇ ਬੰਦਿਆਂ ਨੂੰ ਆਪਣੀ ਹਿਮਾਚਲ ਜ਼ਮੀਨ ਖਰੀਦਣ ਵਾਸਤੇ ਰੋਕ ਲਾਈ ਹੈ, J&K ਲਾਈ ਹੈ, ਰਾਜਸਥਾਨ ਲਾਈ ਹੈ। ਮੈਂ ਸਮਝਦਾ ਪੰਜਾਬ ਸਰਕਾਰ ਨੂੰ ਵੀ ਰੋਕ ਲਾ ਲੈਣੀ ਚਾਹੀਦੀ ਵੀ ਕੋਈ ਵੀ ਬਾਹਰਲੀ ਫਰਮ, ਕੋਈ ਵੀ ਕਾਰਪੋਰੇਟ ਘਰਾਣਾ ਪੰਜਾਬ ਦੀ ਜ਼ਮੀਨ ਖਰੀਦ ਕੇ ਆਪਣੀ ਨਿੱਜੀ ਮੰਡੀ ਨਹੀਂ ਬਣਾ ਸਕਦਾ। ਇਹ ਬੜੀ ਜ਼ਰੂਰੀ ਹੈ, ਪੰਜਾਬ ਨੂੰ ਇਹ ਕਰਨਾ ਚਾਹੀਦਾ, ਕਿਉਂਕਿ ਹੁਣ ਕਾਂਗਰਸ ਦੀ ਸਰਕਾਰ ਹੈ। ਕਿੰਗਰਾ ਸਾਹਿਬ ਨੂੰ ਮੈਂ ਕਹਾਂਗਾ ਵੀ ਇਹ ਦੂਜੇ ਕਾਨੂੰਨਾਂ ਨੂੰ ਆਪਾਂ ਕਰੀਏ ਜਿਹੜੇ ਆਪਾਂ, ਜਿਹਨਾਂ ਦਾ ਹੱਲ ਕੋਈ ਨਿਕਲਣਾ ਨਹੀਂ, ਵੀ ਐਸਾ ਕਾਨੂੰਨ ਬਣਾਉਣਾ ਚਾਹੀਦਾ, ਕਿਉਂਕਿ ਜਿਹੜਾ ਜ਼ਮੀਨ ਹੈ ਇਹ ਅਧਿਕਾਰ ਖੇਤਰ ਸਟੇਟ ਦੇ ਵਿੱਚ ਆਉਂਦੀ ਹੈ, ਜ਼ਮੀਨ ਬਾਰੇ ਕੋਈ ਵੀ ਕਾਨੂੰਨ। ਟਵਾਣਾ ਸਾਹਿਬ ਇੱਕ ਮਿੰਟ ਸਰ, ਟਵਾਣਾ ਸਾਹਿਬ ਸੁਣ ਵੀ ਲਿਆ ਕਰੋ ਸਰ। ਟਵਾਣਾ ਸਾਹਿਬ ਜਿਹੜਾ ਸਵਾਲ ਤੁਸੀਂ ਇਹ ਖੜਾ ਕਰਦੇ ਪਏ ਦਾ ਮਤਲਬ ਕੇਂਦਰ ਦੇ ਖੇਤੀ ਕਾਨੂੰਨਾਂ ਨੂੰ ਮੰਨ ਰਹੇ ਹੋ ਤੁਸੀਂ, ਤੇ ਤੁਸੀਂ ਕਹਿੰਦੇ ਇੱਥੇ ਇੱਕ ਲਾ ਇਹੋ ਜਿਹਾ ਬਣਾ ਦਿਓ, ਇਹਦਾ ਮਤਲਬ ਇਹ ਮੰਨੀਏ ਨਾ ਅਸੀਂ?
चलो ठीक ठीक है अर्शदीप सिंह क्लियर मेरी आवाज आ रही है क्लियर साहब कलेर साहब आ रही है एक मिनट टवाणा साहब प्लीज टवाणा साहब टवाणा साहब प्लीज टवाणा साहब टवाणा साहब प्लीज मैं आऊँगा तुहाडे कोले अर्शदीप क्लियर नवजोत सिंह सिद्धू ने डाइवर्सिफिकेशन वाली जिहड़ी गल कीती है अकाली दल उहदे नाल इतफाक रखदा बिल्कुल के पी जी डाइवर्सिफिकेशन ही आने वाले टाइम दे विच खेती नूं बचाऊगा पर उहदे नाल नाल श्रोमणी अकाली दल डिमांड रखदा कि एम एस पी का जिहड़ा दायरा उह वड्डा कीता जावे साडी शुरू तों होया और पंजाब सरकार मैं तां ही कह रहा ना कि नवजोत सिद्धू ने अज पंजाब सरकार दे जिहड़े ज्यादा वड्डे सवाल खड़े कीते ने क्योंकि जिहड़ा विधानसभा सैशन बुलाया सी बिल लिया के पंजाब सरकार ने जिथे बाकी घाण कीता उथे एम एस पी नूं भी दो फसलां तक सीमित कीता क्लियर साहब क्लियर साहब एक मिनट फसलां ते दोंगे तां ही डाइवर्सिफिकेशन पॉसिबल क्लियर साहब क्लियर साहब पंजाब सरकार इन्नी कुवत रखती है जां कोई भी स्टेट गवर्नमेंट इन्नी कुवत रखती है कि उह एम एस पी आपदे कोलों दे सके क्लियर साहब सर मैं पंजाब दे बजट नूं पंजाब दी आमदन नूं मद्देनजर रखदे होए मैं इह गल कहना कि अगर तुसीं उस तरीके दे नाल नहीं भी दे सकदे घट्टो घट पंजाब दा केस सेंटर अगे खराब तां ना करो तुसीं पंजाब दी विधानसभा दे विच बिल पास करके एम एस पी नूं दो फसलां तक सीमित करके पंजाब दा केस खराब कर रही है कांग्रेस दी पार्टी इहनां नूं इह समझणा चाहीदा इस गल क्लियर साहब पर तुहाडे ते वी इह सवाल पुछे जा रहे आ ना कि तुसीं एम एस पी लई हुण तक की कीता केपी जी शायद तुसीं भुल गए होंगे कि देश दे विच चाहे एम एस पी होवे चाहे मंडीकरण सिस्टम होवे इहदे लई सब तों लंबी लड़ाई श्रोमणी अकाली दल दी है पंजाब दे विच जिन्नियां मंडियां बणियां 95% श्रोमणी अकाली दल ने बनाई है और संत फतेह सिंह जिहड़े श्रोमणी अकाली दल दे प्रधान सी ते लाल बहादुर शास्त्री जी ਇਹ ਦੋ ਬੰਦਿਆਂ ਦਾ ਉਸ ਟਾਈਮ ਦੇ ਵਿੱਚ ਜਦੋਂ ਐਮ ਐਸ ਪੀ ਦੀ ਗੱਲ ਹੋਈ ਹੈ ਇਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਠੀਕ ਹੈ ਬਿਲਕੁਲ ਠੀਕ ਕਹਿ ਰਹੇ ਹੋ ਕਲੇਰ ਸਾਹਿਬ ਤੁਸੀਂ ਸਰ ਜਦੋਂ ਤੁਹਾਡੀ ਸਰਕਾਰ ਰਹੀ ਹੈ ਦੋ ਫਸਲਾਂ ਤੋਂ ਇਲਾਵਾ ਤੁਸੀਂ ਬਾਕੀ ਕਿਹੜੀਆਂ ਚੀਜ਼ਾਂ ਤੇ ਐਮ ਐਸ ਪੀ ਦਿੰਦੇ ਰਹੇ ਸਰ 23 ਫਸਲਾਂ ਤੇ ਐਮ ਐਸ ਪੀ ਮਿਲਦੀ ਹੈ ਦੇਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਟਾਈਮ ਦੇ ਵਿੱਚ ਹਰ ਉਹ ਕੋਸ਼ਿਸ਼ ਕੀਤੀ ਹੈ ਜੀ ਜੋ ਖੇਤੀ ਨੂੰ ਮਜ਼ਬੂਤ ਕਰ ਸਕੇ ਸੈਕਟਰ ਨੂੰ ਮਜ਼ਬੂਤ ਕਰ ਸਕੇ ਅਸੀਂ ਸਰ ਇੱਕ ਫਸਲ ਦਾ ਨਾਮ ਗਿਣਾ ਦਿਓ ਕਲੇਰ ਸਾਹਿਬ ਇੱਕ ਫਸਲ ਦਾ ਕਲੇਰ ਸਾਹਿਬ ਇੱਕ ਸਰਕਾਰ ਕਲੇਰ ਸਾਹਿਬ ਇੱਕ ਫਸਲ ਦਾ ਨਾਮ ਗਿਣਾ ਦਿਓ ਜਿਨ ਤੇ ਤੁਸੀਂ ਐਮ ਐਸ ਪੀ ਦਿੰਦੇ ਰਹੇ ਕਣਕ ਝੋਨੇ ਤੋਂ ਇਲਾਵਾ ਅਸੀਂ ਐਮ ਐਸ ਪੀ ਦਾ ਕੇਸ ਕਦੇ ਖਰਾਬ ਵੀ ਨਹੀਂ ਕੀਤਾ ਕੇਪੀ ਜੀ ਅਸੀਂ ਇਹ ਨਹੀਂ ਮੰਨਿਆ ਅਸੀਂ ਇਹ ਗੱਲ ਕਹਿੰਦੇ ਅਸੀਂ ਕੇਂਦਰ ਕੋਲ ਲਗਾਤਾਰ ਇਹ ਗੱਲ ਕਹਿੰਦੇ ਆ ਕਿ ਸਾਰੀਆਂ 23 ਦੀ 23 ਫਸਲਾਂ ਤੇ ਐਮ ਐਸ ਪੀ ਦਿੱਤੀ ਜਾਵੇ ਔਰ ਲਗਾਤਾਰ ਸਟੇਟ ਦਾ ਕੇਸ ਪੁੱਟ ਅਪ ਕਰ ਰਹੇ ਆ ਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਨੇ ਹੀ ਉਹ ਕੇਸ ਨੂੰ ਖਰਾਬ ਕਰਤਾ ਤੇ ਐਮ ਐਸ ਪੀ ਨੂੰ ਦੋ ਫਸਲਾਂ ਤੱਕ ਸੀਮਿਤ ਕਰ ਲਿਆ ਠੀਕ ਹੈ ਮੈਂ ਆ ਰਿਹਾ ਕੇਂਦਰਾ ਸਭਾ ਆ ਰਿਹਾ ਮਾਲੀ ਸਾਹਿਬ ਇਹ ਐਮ ਐਸ ਪੀ ਵਾਲੇ ਮਾਮਲੇ ਤੇ ਅਕਾਲੀ ਦਲ ਕਹਿ ਰਿਹਾ ਅਸੀਂ ਬਹੁਤ ਲੰਬੀ ਲੜਾਈ ਲੜੀ ਹੈ ਇਹਨਾਂ ਦੇ ਜਿਹੜਿਆਂ ਨੇ ਨਾਮ ਲਿੱਤਾ ਉਹਨਾਂ ਤੋਂ ਤੁਸੀਂ ਵੀ ਇਨਕਾਰੀ ਨਹੀਂ ਹੋ ਸਕਦੇ ਮਾਲੀ ਸਾਹਿਬ ਪਰ ਮਾਲੀ ਸਾਹਿਬ ਜਿਹੜੀ ਐਮ ਐਸ ਪੀ ਦੀ ਲੜਾਈ ਹੁਣ ਸ਼ੁਰੂ ਹੋ ਚੁੱਕੀ ਹੈ ਅਕਾਲੀ ਦਲ ਕਹਿ ਰਿਹਾ ਕਿ ਪੰਜਾਬ ਸਰਕਾਰ ਉਸ ਲੜਾਈ ਨੂੰ ਕਮਜ਼ੋਰ ਕਰ ਰਹੀ ਹੈ ਤੁਸੀਂ ਸਹਿਮਤ ਹੋ ਮਾਲੀ ਸਾਹਿਬ ਨਹੀਂ ਅਸਲ ਦੇ ਵਿੱਚ ਜੀ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ ਅਕਾਲੀ ਦਲ ਨੇ ਜੋ ਐਮ ਐਸ ਪੀ ਦਾ ਮਸਲਾ ਨਾ ਕਦੇ ਸੋਚਿਆ ਨਾ ਕਾਂਗਰਸ ਨੇ ਸੋਚਿਆ ਨਾ ਵਿਚਾਰਿਆ ਵੀ ਦੋ ਫਸਲਾਂ ਤੋਂ ਬਿਨਾਂ ਬਾਕੀ ਕੀਤਾ ਜਾ ਤੋਮਰ ਨੇ ਆ ਕੇ ਚੰਡੀਗੜ੍ਹ ਬਿਆਨ ਦਿੱਤਾ ਅਸੀਂ 23 ਫਸਲਾਂ ਦੀ ਐਮ ਐਸ ਪੀ ਐਲਾਨਦੇ ਹਾਂ ਅਸੀਂ ਕਹਿੰਦੇ ਹਾਂ ਅਸੀਂ ਖਰੀਦਾਂਗੇ ਕੀ ਕਿਸੇ ਵੀ ਪੰਜਾਬ ਸਰਕਾਰ ਨੇ ਅੱਜ ਤੱਕ ਸਾਡੇ ਕੋਲ ਪ੍ਰਪੋਜ਼ਲ ਭੇਜੀ ਆ ਵੀ ਅਸੀਂ ਮੱਕੀ ਵੀ ਐਮ ਐਸ ਪੀ ਤੇ ਖਰੀਦੋ ਜੀ ਤੁਸੀਂ ਸਰੋਂ ਵੀ ਖਰੀਦੋ ਜੀ ਤੁਸੀਂ ਬਾਕੀ ਫਸਲਾਂ ਵੀ ਖਰੀਦੋ ਕਹਿੰਦਾ ਕਿਸੇ ਸਰਕਾਰ ਨੇ ਕੇਸ ਸਾਡੇ ਸਾਹਮਣੇ ਨਹੀਂ ਰੱਖਿਆ ਇਹ ਤੇ ਸਾਰੇ ਦੋਸ਼ੀ ਨੇ ਜੇ ਹਰਿਆਣੇ ਦੇ ਵਿੱਚ ਤਿਲ ਖਰੀਦੇ ਜਾ ਰਹੇ ਨੇ ਬਾਜਰਾ ਖਰੀਦਾ ਜਾ ਰਿਹਾ ਕਿਤੇ ਗੁਆਰਾ ਖਰੀਦਾ ਜਾ ਰਿਹਾ ਇਹਨਾਂ ਨੇ ਕੋਈ ਘੋਸ਼ਣਾ ਕੀਤੀ ਇਹਨਾਂ ਨੇ ਸਿਰਫ ਪੰਜਾਬ ਨੂੰ ਲੁੱਟਣ ਕੁੱਟਣ ਚ ਹਿੱਸਾ ਪਾਇਆ ਸੈਂਟਰ ਦੀਆਂ ਸਕੀਮਾਂ ਦਾ ਹਰਿਆਣੇ ਵਾਲੇ ਕਹਿੰਦੇ ਆ ਵੀ ਉੱਥੇ ਬਾਜਰਾ ਖਰੀਦਿਆ ਜਾ ਰਿਹਾ ਇੰਨੇ ਰੇਟ ਤੇ ਪਰ ਨਾਲ ਪਾਬੰਦੀਆਂ ਬਾਹਰੋਂ ਨੀ ਖਰੀਦਣਾ ਰਾਜਸਥਾਨ ਖਰੀਦਿਆ ਜਾ ਰਿਹਾ ਕਹਿੰਦੇ ਅਸੀਂ ਇੰਨਾ ਖਰੀਦਣਾ ਇਦੋਂ ਵੱਧ ਨਹੀਂ ਖਰੀਦਣਾ ਮੈਂ ਕਰਦਾ ਇੱਕ ਅਸੂਲ ਦੇ ਤੌਰ ਤੇ ਗੱਲ ਸ਼ੁਰੂ ਹੋਈ ਆ ਜੇ 6% ਐਮ ਐਸ ਪੀ ਸੀ ਐਮ ਐਸ ਪੀ 6% ਦੀ ਖਰੀਦੀ ਜਾ ਰਹੀ ਸੀ ਅੱਜ 12-15% ਤੇ ਆ ਗਈ ਕੁਝ ਸਟੇਟਾਂ ਨੇ ਦੂਜੀਆਂ ਚੀਜ਼ਾਂ ਤੇ ਐਮ ਐਸ ਪੀ ਲੈਣ ਖਾਤਰ ਪਲਾਨ ਬਣਾਈ ਆ ਉਹਨਾਂ ਨੇ ਸੀ ਸੀ ਐਲ ਮੰਗੀ ਆ ਉਨੀ ਕੁ ਉਹਨਾਂ ਨੂੰ ਮਿਲੀ ਆ ਪਰ ਪੰਜਾਬ ਵਾਲੇ ਤਾਂ ਇਹਨਾਂ ਦੇ ਪੱਲੀ ਕੋਈ ਗੱਲ ਨਹੀਂ ਆਇਆ ਕਹਿਣ ਨੂੰ ਚਲੋ ਦੂਜੀ ਗੱਲ ਇੱਕ ਨੁਕਤਾ ਮੈਂ ਪਾਣੇ ਗੱਲ ਕਰਦਾ ਟਵਾਣਾ ਸਾਹਿਬ ਬੜਾ
ਕਰਨਾ ਚਾਹੀਦਾ ਜੀ, ਅੰਦਰ ਨਹੀਂ ਬੋਲਣਾ ਚਾਹੀਦਾ ਜੀ, ਬਾਹਰ ਨਹੀਂ ਬੋਲਣਾ ਚਾਹੀਦਾ ਜੀ। ਇਹਨਾਂ ਦਾ ਆਪਣੀ ਪਾਰਟੀ ਦਾ ਕੀ ਅਮਲ ਆ? ਲੋਕ ਇਹਨੂੰ ਸ਼ਲੇਡਾ ਪਾਰਟੀ ਕਹਿਣ ਲੱਗ ਗਏ ਵੀ ਇਹ ਪਲ ਪਲ ਤੁਹਾਡੇ ਵਿੱਚ ਜਿਹਨੇ ਸਵਾਲ ਉਠਾਇਆ, ਲੋਕ ਮਤਲਬ ਦੁਹਾਈਆਂ ਪਾਉਂਦੇ ਮਰ ਗਏ ਵੀ ਅਸੀਂ ਕੇਜਰੀਵਾਲ ਨਾਲ ਗੱਲ ਕਰਨਾ ਚਾਹੁੰਦੇ ਹਾਂ। ਜੋਗਿੰਦਰ ਯਾਦਵ ਲੈ ਲਓ, ਪ੍ਰਸ਼ਾਂਤ ਭੂਸ਼ਣ ਲੈ ਲਓ, ਛੋਟੇਪੁਰ ਲੈ ਲਓ, ਇਹਨਾਂ ਤੇ ਵੱਖਰੀ ਆਵਾਜ਼ ਨੂੰ ਮਾਨਤਾ ਦਿੱਤੀ ਆ ਪਾਰਟੀ ਚੋਂ ਕੱਢਣ ਤੋਂ ਬਿਨਾਂ। ਠੀਕ, ਇਸ ਕਰਕੇ ਨਾ ਜੀ ਦੂਜੇ ਦੇ ਘਰ ਚ ਆ ਜਿਹੜੀ ਉਹ ਬਸੰਤਰ ਲੱਗਦੀ ਆ, ਜਦੋਂ ਆਪਣੇ ਘਰ ਲੱਗਦੀ ਅੱਗ ਅੱਗ ਲੱਗਦੀ ਹੈ। ਚਲੋ ਠੀਕ ਹੈ, ਇੱਕ ਛੋਟਾ ਜਿਹਾ ਹੋਰ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਆਵਾਂਗੇ। ਕਿਸਾਨੀ ਮੁੱਦਿਆਂ 'ਤੇ ਪੋਲੀਟਿਕਸ ਦਾ ਕਿਹੜਾ ਪਵੇਲੀਅਨ ਆ ਸਾਨੂੰ ਵੀ ਸਮਝਣਾ ਪਊਗਾ, ਕਿਉਂਕਿ ਜਦੋਂ ਅਸੀਂ ਪੋਲੀਟਿਕਸ ਦਾ ਪਵੇਲੀਅਨ ਸਮਝ ਜਾਵਾਂਗੇ ਫਿਰ ਅਸੀਂ ਕਿਸਾਨ ਨੂੰ, ਖੇਤੀ ਨੂੰ ਅਤੇ ਇਹਨਾਂ ਕਾਨੂੰਨਾਂ ਨੂੰ ਵੀ ਸਮਝ ਜਾਵਾਂਗੇ। ਪਰ ਇਹਨਾਂ ਬਿਆਨਾਂ ਨਾਲ ਕੋਈ ਮਸਲਾ ਹੱਲ ਹੋਣ ਵਾਲਾ? ਪ੍ਰੈਸ਼ਰ ਟੈਕਟਿਕਸ ਆ ਇਹ, ਇਸ ਪ੍ਰੈਸ਼ਰ ਟੈਕਟਿਕਸ ਦੇ ਵਿਚਾਲੇ ਕੈਪਟਨ ਅਮਰਿੰਦਰ ਸਿੰਘ ਅਤੇ ਪੰਜਾਬ ਸਰਕਾਰ 'ਤੇ ਕੋਈ ਅਸਰ ਹੋਵੇਗਾ, ਕੇਂਦਰ ਦੀ ਮੋਦੀ ਸਰਕਾਰ 'ਤੇ ਕੋਈ ਅਸਰ ਹੋਵੇਗਾ, ਇਹ ਸਾਰੇ ਸਵਾਲ ਬਾਕੀ ਹੈਗੇ ਆ। ਕਿਸਾਨ ਸੰਘਰਸ਼ ਲਈ ਕਿਹੜਾ ਗਰਾਊਂਡ ਤਿਆਰ ਕੀਤਾ ਜਾ ਰਿਹਾ, ਇਹ ਇੱਕ ਵੱਡਾ ਸਵਾਲ ਆ। ਵਾਪਸ ਆ ਰਹੇ ਹਾਂ, ਕਿਸਾਨੀ ਸੰਘਰਸ਼ ਅਤੇ ਸਿਆਸੀ ਬਿਆਨ ਭਵਿੱਖ ਦਾ ਕਿਹੜਾ ਗਰਾਊਂਡ ਤਿਆਰ ਕਰ ਰਹੇ? ਕਿੰਗਰਾ ਸਾਹਿਬ ਕੋਈ ਸਰਕਾਰ ਇਹਨਾਂ 'ਤੇ ਗੌਰ ਕਰ ਸਕਦੀ ਹੈ ਨਵਜੋਤ ਸਿੱਧੂ ਦੇ ਇਸ ਬਿਆਨ 'ਤੇ ਕਿ ਸਾਨੂੰ ਆਪਦੇ ਖੇਤੀ ਕਾਨੂੰਨ ਬਣਾਉਣੇ ਚਾਹੀਦੇ? ਕਿੰਗਰਾ ਸਾਹਿਬ, ਦੂਜਾ ਸਵਾਲ ਸਰ ਨਾਲ ਇਹ ਵੀ ਹੈ ਕਿ ਖੇਤੀ ਕਾਨੂੰਨ ਬਣਨ ਦੇ ਨਾਲ ਕੀ ਕਿਸਾਨਾਂ ਨੂੰ ਕੋਈ ਫਾਇਦਾ ਹੋਊਗਾ ਸਰ? ਕਿੰਗਰਾ ਸਾਹਿਬ ਕਲੀਅਰ ਕਰਪੀ ਹੈ ਜਾਂ ਜਿਹੜੇ ਖਰੀਦ ਦੇ ਕਾਨੂੰਨ ਹੈ ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਬਣਦੇ ਆ, ਔਰ ਕਿਉਂਕਿ ਉੱਥੇ ਹੀ ਤੁਸੀਂ ਭੰਡਾਰ ਇਕੱਠਾ ਕਰ ਸਕਦੇ ਹੋ। ਫੂਡ ਸਿਕਿਉਰਿਟੀ ਹੈ ਉਹ ਕੇਂਦਰ ਦਾ ਅਧਿਕਾਰ ਕੀਤਾ, ਉਹਨਾਂ ਦਾ ਸਟੇਟਾਂ ਦਾ ਅਧਿਕਾਰ ਕੀਤਾ ਨਹੀਂ ਹੈ। ਔਰ ਪੀਡੀਐਸ ਜਿਹੜਾ ਤੁਹਾਡਾ ਹੈਗਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਆ, ਉਹਦੇ ਵਿੱਚ ਵੀ ਜਿਹੜਾ ਅਧਿਕਾਰ ਖੇਤਰ ਹੈ ਉਹ ਕੇਂਦਰ ਦਾ। ਸੋ ਜੇ ਕੋਈ MSP ਦੇ ਉੱਤੇ ਕੋਈ ਚੀਜ਼ ਖਰੀਦੇਗਾ ਤਾਂ ਉਹ ਸਿਰਫ ਕੇਂਦਰ ਖਰੀਦੇਗਾ, ਔਰ MSP ਤੈਅ ਕਰਨ ਦਾ ਅਧਿਕਾਰ ਵੀ ਕੇਂਦਰ ਕੋਲ ਮੌਜੂਦਾ। ਹੁਣ ਜੇ ਕੋਈ ਸਟੇਟ MSP ਕਰ ਦਿੰਦੀ ਹੈ, ਫਰਜ਼ ਕਰ ਲਓ ਪੰਜਾਬ ਸਰਕਾਰ ਕਹਿ ਦਿੰਦੀ ਹੈ MSP ਕਣਕ ਦਾ ਅਸੀਂ ਇੰਨਾ ਕਰਤਾ, ਝੋਨੇ ਦਾ ਇੰਨਾ ਕਰਤਾ, ਅਸੀਂ ਖਰੀਦ ਕੇ ਕਰਾਂਗੇ ਕੀ ਕਣਕ ਨੂੰ? ਕਿੱਥੇ ਸਿੱਟਾਂਗੇ? ਇੰਟਰਨੈਸ਼ਨਲ ਮਾਰਕੀਟ ਤਾਂ ਸਾਡੇ ਨਾਲ ਸਸਤੀ ਹੈ, ਸਾਡੇ PDS ਜਾਂਦੀ ਹੈ ਕਣਕ ਖਰੀਦੀ ਹੋਈ। ਇਸ ਕਰਕੇ ਸਾਨੂੰ ਪੜ੍ਹ ਲਿਖ ਕੇ ਗੱਲ ਕਰਨੀ ਚਾਹੀਦੀ ਹੈ। ਇਹ ਇੰਟਰਨੈਸ਼ਨਲ ਲੈਵਲ ਤੇ ਤੁਹਾਡੀ ਜਿਹੜੀ ਇਹ ਡਿਬੇਟ ਹੈ ਇਹ ਸਾਰੀ ਦੁਨੀਆ 'ਚ ਵੇਖੀ ਜਾਂਦੀ ਹੈ। ਸਿੱਧੂ ਸਾਹਿਬ ਦਾ ਇਹ ਬਿਆਨ ਗੈਰ ਵਾਜਿਬ ਹੈ ਕਿੰਗਰਾ ਸਾਹਿਬ? ਇੱਥੇ ਅਸੀਂ MSP ਤੁਸੀਂ ਭਾਈ ਦਿੱਲੀ ਕਰ ਲਓ, ਖਰੀਦੋ ਲਾਓ ਗੋਭੀ ਤੇ MSP 2 ਰੁਪਏ ਕਿਲੋ ਲੈਣੇ ਹੋ, ਤਿਲਹਨ ਦੇ ਵਿੱਚ ਅਸੀਂ ਵੈਲਿਊ ਐਡ ਕਰੀਏ, ਜੇ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕੇਂਦਰ ਤੋਂ ਵੱਧ ਕੇ MSP ਇੱਥੇ ਦੇ ਦਿੰਦੀ ਹੈ ਤਾਂ ਕੋਈ ਹਰਜ ਨਹੀਂ ਗਾ, ਪਰ ਸਾਨੂੰ ਵੈਲਿਊ ਐਡ ਕਰਨੀ ਪਊਗੀ ਉਹਦੇ ਚ। ਖੇਤੀ ਕਾਨੂੰਨ ਪੰਜਾਬ ਸਰਕਾਰ ਨੂੰ ਬਣਾਉਣੇ ਚਾਹੀਦੇ ਆ ਜਾਂ ਨਹੀਂ ਬਣਾਉਣੇ ਚਾਹੀਦੇ? ਦੇਖੋ ਜੀ, ਇਹ ਸਾਡੇ ਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਭਾਰਤ ਦੇ ਬਹੁਤ ਜ਼ਿਆਦਾ ਐਗਰੋ ਜ਼ੋਨ ਨੇ, 21-22 ਨੇ, ਹਰ ਥਾਂ ਦੇ ਉੱਤੇ ਵਾਤਾਵਰਨ ਅੱਡ ਹੈ, ਫਸਲਾਂ ਅੱਡ ਹੈ। ਇਸ ਕਰਕੇ ਕੇਂਦਰ ਨੂੰ ਚਾਹੀਦਾ ਹੈ ਕਿ ਖੁੱਲ ਕੇ ਅਨਾਊਂਸ ਕਰਦੇ ਕਿ ਜਿਹੜੀ ਸਰਕਾਰ ਨੇ ਕੇਂਦਰ ਸਟੇਟ ਦੀ ਨੇ ਆਪਦੇ ਐਕਟ ਅਮੈਂਡ ਕਰ ਰਹੇ ਆ, ਅਮੈਂਡ ਕਰਕੇ ਸਾਨੂੰ ਭੇਜ ਦਿਓ, ਅਸੀਂ ਅਪਰੂਵ ਕਰ ਦਿਆਂਗੇ, ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਇੱਥੇ। ਸਰ ਸਿੱਧੂ ਸਾਹਿਬ ਲਾਗੂ ਨਹੀਂ ਕਰਨੇ ਪੰਜਾਬ 'ਚ, ਸਰਕਾਰ ਨੂੰ ਖੇਤੀ ਕਾਨੂੰਨ ਆਪਦੇ ਬਣਾਉਣੇ ਚਾਹੀਦੇ। ਮੈਂ ਸਰ ਉਹ ਸਵਾਲ ਕਰ ਰਿਹਾ, ਤੁਸੀਂ ਡਿਨਾਈ ਕਰ ਦਿਓ ਨਾ ਨਹੀਂ ਬਣਾਉਣੇ ਜਾਂ ਨਹੀਂ ਬਣਾ ਸਕਦੇ? ਮੈਂ ਉਹੀ ਜਵਾਬ ਦਿੰਦਾ, ਕਲੇਰ ਸਾਹਿਬ ਇੱਥੇ ਬੈਠੇ ਆ, ਵਕੀਲ ਹੈ, ਚਾਹੇ ਸਟੇਟ ਲਿਸਟ ਦੇ ਵਿੱਚ ਹੋਵੇ ਚਾਹੇ ਕੰਕਰੈਂਟ ਚਾਹੇ ਸੈਂਟਰਲ ਲਿਸਟ ਦੇ ਵਿੱਚ, ਜੇ ਕੇਂਦਰ ਦਾ ਕਾਨੂੰਨ ਤੇ ਸਟੇਟ ਦਾ ਕਾਨੂੰਨ ਆਪਸ 'ਚ ਕਨਫਲਿਕਟ ਹੋ ਜਾਂਦੇ ਆ ਤਾਂ ਕਾਨੂੰਨ ਦੇ ਮੁਤਾਬਕ ਕੇਂਦਰ ਦਾ ਕਾਨੂੰਨ ਜਿਹੜਾ ਉਹ ਸਹੀ ਠਹਿਰਾਇਆ ਜਾਏਗਾ। ਸਰ ਖੇਤੀ ਸਟੇਟ ਸਬਜੈਕਟ ਹੈ ਜਾਂ ਨਹੀਂ ਕਿੰਗਰਾ ਸਾਹਿਬ? ਤੁਸੀਂ ਸਟੇਟ ਸਬਜੈਕਟ ਵੀ ਕਾਨੂੰਨ ਬਣਾਓਗੇ ਜੇ ਕੇਂਦਰ ਨਾਲ ਕਲੈਸ਼ ਕਰ ਗਿਆ ਤਾਂ ਕੇਂਦਰ ਦਾ ਕਾਨੂੰਨ ਹੀ ਸਹੀ ਮੰਨਿਆ ਜਾਏਗਾ। ਕਿੰਗਰਾ ਸਾਹਿਬ, ਕਲੈਸ਼ ਕਰੀ ਜਾਵੇ ਸਰ, ਤੁਸੀਂ ਬਣਾ ਸਕਦੇ ਕਿ ਨਹੀਂ ਬਣਾ ਸਕਦੇ ਮੈਨੂੰ ਉਹ ਦੱਸੋ। ਦੇਖੋ
झोने ते कणक दी वाली गल है स्टेट सरकार परचेज नहीं कर सकती पर कुछ छोटियां फसलां ने जिवे दाला ने तेल बीज ने ਜਿਹੜੀਆਂ ਪੰਜਾਬ ਦੇ ਬੜੀਆਂ ਘੱਟ ਮਾਤਰਾ 'ਚ ਹੁੰਦੀਆਂ ਨੇ ਇਹਨਾਂ ਬਾਰੇ ਐਮ ਐਸ ਪੀ ਪੰਜਾਬ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ ਤਾਂ ਕਿ ਥੋੜ੍ਹੀ ਬਹੁਤੀ ਡਾਈਵਰਸੀਫਿਕੇਸ਼ਨ ਹੋ ਸਕੇ ਫਸਲਾਂ ਦੀ ਪਰ ਸਰਕਾਰ ਇਸ ਤੋਂ ਵੀ ਆਪਣਾ ਹੱਥ ਪਿੱਛੇ ਖਿੱਚੀ ਜਾ ਰਹੀ ਹੈ ਇਸੇ ਕਰਕੇ ਦੂਜੀਆਂ ਫਸਲਾਂ ਪੰਜਾਬ 'ਚ ਨਹੀਂ ਕਿਸਾਨ ਬੀਜਦਾ ਕਿਉਂਕਿ ਉਹਦੀ ਐਮ ਐਸ ਪੀ ਹੈ ਉਹ ਨਹੀਂ ਕੋਈ ਜੇ ਕੋਈ ਦਾਲਾਂ ਬੀਜਦਾ ਉਹਨੂੰ ਉਹਦੀ ਵਿਕਦੀ ਨਹੀਂ ਹੈਗੀ ਜੇ ਕੋਈ ਤੇਲਾਂ ਦੇ ਬੀਜ ਬੀਜਦਾ ਉਹ ਨਹੀਂ ਵਿਕਦੀ ਸਟੇਟ ਆਪਦੇ ਖੇਤੀ ਕਾਨੂੰਨ ਬਣਾ ਸਕਦੀ ਹੈ ਸਟੇਟ ਸਬਜੈਕਟ ਹੈ ਖੇਤੀ खेती कानून पंजाब सरकार आपदे बनावे अकाली दल सहमत है नवजोत सिद्धू दी स्टेटमेंट दे नाल बिल्कुल जी मैं तो पहला कह रहा केपी जी जो असं पहले दिन तो यह गल कह रहे हैं कि पंजाब नूं मंडी एलानो इहनूं मंडी यार्ड एलानो उस उस कड़ी का एक हिस्सा सी जिन्हों इन्होंने नहीं मनिया अगर पंजाब नूं मंडी एलान दिए तो जिहड़ियां मल्टीनैशनल कंपनियां पंजाब च आ के ओपरेट करदियां ने उह सारियां उस दायरे दे विच आ जाणियां सी पर उस टाइम यह गल नूं नहीं मनिया गया सो जिथे तक गल हैगी है कि ऐसियां कई चीजा ने जिहड़ियां पंजाब सरकार कर सकती है उहनूं करनियां चाहीदियां पर अफसोस है कि कैप्टन अमरिंदर सिंह उह चीजा नहीं कर रहे है जी ठीक है माली साहब आप हम डिबेट समाप्त करनी है माली साहब जो सिद्धू साहब ने स्टेटमेंट दिती है ये कह रहे हैं सिद्धू साहब ने आपकी कुर्सी भी नाल देखा पर जिस तरीके कह रहे हो सिद्धू साहब ने स्टेटमेंट देख के इन्हों कॉर्नर करने की कोशिश की है जानू एक मुद्दा देता कि तुम सरकार तो यह सवाल करने शुरू कर दो माली साहब सिद्धू साहब ने जो स्टेटमेंट दिती है वो सारी सियासी पार्टियां ते हमला बहस दे ਤਿੰਨੇ ਸਿਆਸੀ ਪਾਰਟੀਆਂ ਦੇ ਆਗੂ ਸਿੱਧੂ ਸਾਹਿਬ ਦੀ ਸਟੇਟਮੈਂਟ ਨੂੰ ਕੁਚਲਾ ਰਿਹਾ ਘਟੋਲਾ ਪੈਦਾ ਕਰ ਰਿਹਾ ਐਮ ਐਸ ਪੀ ਤੇ ਕਣਕ ਝੋਨਾ ਖਰੀਦਣਾ ਹੋਰ ਗੱਲ ਆ ਜਿਹੜੀਆਂ 23 ਫਸਲਾਂ ਤੇ ਐਮ ਐਸ ਪੀ ਐਲਾਨੀ ਜਾਂਦੀ ਆ ਉਹਨਾਂ ਦੇ ਵਿੱਚੋਂ ਸਟੇਟ ਪਲਾਨਿੰਗ ਕਰੇ ਵੀ ਕਿਹੜੀਆਂ ਦੇ ਅਸੀਂ ਐਮ ਐਸ ਪੀ ਲੈਣਾ ਚਾਹੁੰਦੇ ਹਾਂ ਉਹਨਾਂ ਤੇ ਸਾਨੂੰ ਸੀ ਸੀ ਐਲ ਦਿੱਤੀ ਜਾਵੇ ਇਹ ਹੋਰ ਗੱਲ ਆ ਤੀਜੀ ਗੱਲ ਆ ਉਹ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਪ੍ਰੋਸੈਸਿੰਗ ਸਰਕਾਰ ਕਿਵੇਂ ਕਰ ਸਕਦੀ ਆ ਪਾਰਕ ਫੈਡ ਕੀ ਕਰ ਸਕਦਾ ਵੇਅਰ ਹਾਊਸ ਕੀ ਕਰ ਸਕਦਾ ਉਹਦੇ ਲਈ ਜਿਹੜੇ ਕੋਲਡ ਹਾਊਸ ਨੇ ਉਹ ਕਿਵੇਂ ਖੋਲ੍ਹੇ ਜਾਣੇ ਚਾਹੀਦੇ ਆ ਤਾਂ ਕਿ ਉਹਨਾਂ ਤੋਂ ਅੱਗੇ ਉਹਨੂੰ ਬਣਾਇਆ ਜਾ ਸਕੇ ਇਹ ਵੱਖਰੀ ਗੱਲ ਆ ਇਹ ਤਿੰਨੇ ਗੱਲਾਂ ਨੂੰ ਰਲਗਟ ਕਰਕੇ ਘਟੋਲਾ ਪਾ ਰਹੇ ਨੇ ਅਸਲ 'ਚ ਇਹਨਾਂ ਕੋਲ ਆਪਦੀ ਸਪਸ਼ਟ ਕੋਈ ਨੀਤੀ ਨਹੀਂ ਹੈ ਅੱਜ ਕੇਂਦਰ ਸਰਕਾਰ ਜਿਹੜੀ ਦਿੱਲੀ ਸਰਕਾਰ ਆ ਉਹ ਕਹਿੰਦੇ ਸੀ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਤੀ ਜੀ ਸਾਡੇ ਕਣਕ ਆ ਜਿਹੜੀ ਤੁਸੀਂ ਕੇਜਰੀਵਾਲ ਦਾ ਬਿਆਨ ਸੁਣੋ ਬਰਨਾਲੇ ਭਗਵੰਤ ਮਾਨ ਦਾ ਸੁਣੋ ਅਸੀਂ ਤਾਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਤਾ ਜੀ ਜੇ ਤੁਹਾਡੇ ਥੋੜੀ ਕੀਤੀ ਆ ਤੁਹਾਨੂੰ ਤਾਂ ਸਭ ਸੌਖਾ ਉਹ ਕੰਮ ਕਰਨ ਦਾ ਤੁਸੀਂ ਉਹ ਤੱਕ ਕਿਉਂ ਨਹੀਂ ਕਰਦੇ ਪੰਜਾਬ ਜਿਹੜਾ ਖੇਤੀ ਭਰਪੂਰ ਖੇਤੀ ਵਿਰਾਸਤ ਵਾਲਾ ਖੇਤੀ ਦੇ ਆਧਾਰਤ ਆ ਉਹ ਤਾਂ ਤੁਸੀਂ ਦਿੱਲੀ ਮਾਡਲ ਲਾਗੂ ਕਰਦੇ ਹੋ ਜਦੋਂ ਦਿੱਲੀ ਬਾਰੇ ਗੱਲ ਕਹੀ ਜਾਂਦੀ ਆ ਉਦੋਂ ਕਹਿੰਦੇ ਨੇ ਉਹ ਤਾਂ ਜੀ ਖੇਤੀ ਵਾਲੀ ਹੈ ਹੀ ਨਹੀਂ ਸਟੇਟ ਫਿਰ ਦਿੱਲੀ ਮਾਡਲ ਕਿਵੇਂ ਲਾਗੂ ਹੋਊ चलो बहुत धन्यवाद माली साहब किंगरा साहब बहुत धन्यवाद टवाणा साहब कलेर साहब बहुत धन्यवाद असी सवाल किया सिद्धू के निशाने से किहड़ा कैप्टन है किसानी संघर्ष से सियासी बयान भविख का किहड़ा ग्राउंड तैयार कर रहे हैं इस ग्राउंड के विचाले नवजोत सिंह सिद्धू ने जिहड़ियां भी गल्लां कहियां जिहड़े भी बयान दिते है उस बयानों विच किन्ना वजन है किन्ना नहीं इस पैनल ने तुहानूं दस दिता पर
ਜਿਹੜੀਆਂ ਸਿਆਸੀ ਧਿਰਾਂ ਹੈਗੀਆਂ ਉਹ ਕਿਹੜੇ ਤਰੀਕੇ ਨਾਲ ਇਹਨਾਂ ਖੇਤੀ ਕਾਨੂੰਨਾਂ ਦੇ ਲਈ ਜਦੋਜਹਿਦ ਕਰ ਰਹੀਆਂ, ਕਿਹੜੀਆਂ ਕਿਸਾਨੀ ਲਈ ਜਦੋਜਹਿਦ ਕਰ ਰਹੀਆਂ ਅਤੇ ਕਿਹੜੀਆਂ ਸਿਰਫ ਸਕੋਰ ਕਰ ਰਹੀਆਂ ਇੱਕ ਦੂਜੇ 'ਤੇ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਨਵਜੋਤ ਸਿੰਘ ਸਿੱਧੂ ਅੱਜ ਬੋਲੇ ਆ, ਇਹ ਤੋਂ ਬਾਅਦ ਕਦੋਂ ਬੋਲਣਗੇ ਨਵਜੋਤ ਸਿੱਧੂ ਸਾਨੂੰ ਇੰਤਜ਼ਾਰ ਰਹੇਗਾ। ਪਰ ਜਦੋਂ ਕੈਬਨਿਟ ਬਰਥ ਤੋਂ ਬਾਹਰ ਹੋਇਆ ਨਵਜੋਤ ਸਿੰਘ ਸਿੱਧੂ ਦੀ ਇਹ ਬਹੁਤ ਵੱਡੇ ਬਿਆਨ ਸੀਗੇ ਅਤੇ ਉਹਨਾਂ ਬਿਆਨਾਂ 'ਤੇ ਚਰਚਾ ਕਰਨੀ ਬਣਦੀ ਸੀ। ਪਰ ਸਿੱਧੂ ਦੇ ਨਿਸ਼ਾਨੇ 'ਤੇ ਕਿਹੜਾ ਕੈਪਟਨ ਆ, ਤਸਵੀਰਾਂ ਤੁਹਾਡੇ ਸਾਹਮਣੇ ਆ, ਤੁਸੀਂ ਆਪੇ ਫੈਸਲਾ ਕਰ ਲਿਓ। ਬਹੁਤ ਧੰਨਵਾਦ।